ਵਾਹਿਗੁਰੂ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, as I've been doing for the last few weeks, I would like to do it again tonight. I want to discuss Prema Bhagti Darshan Pyaas, Bairaag, Birha, Rang. All these are related concepts and related words. ਇਹ ਜਿਹੜਾ ਗੁਰੂ ਸਾਹਿਬਾਂ ਦਾ ਰਸਤਾ ਨਾ, it is very important that we go on this path with love, with devotion. ਭਿੱਜ ਕੇ ਪਿਆਰ ਦੇ ਨਾਲ ਬਾਣੀ ਪੜ੍ਹਨੀ, ਪਿਆਰ ਦੇ ਨਾਲ ਗੁਰੂ ਦੇ ਦਰ 'ਤੇ ਆਣ ਕੇ ਸੇਵਾ ਕਰਨੀ। ਕੈਨ ਬੀ ਐਨੀ ਸੇਵਾ, ਲੰਗਰ ਦੀ ਸੇਵਾ, ਭਾਂਡਿਆਂ ਦੀ ਸੇਵਾ, ਪਿਆਰ ਦੇ ਨਾਲ ਕਰਨੀ ਕਿ ਮੈਂ ਗੁਰੂ ਦੀ ਸੇਵਾ 'ਚ ਲੱਗਾ, ਮੈਂ ਤਾਂ ਬੜੇ ਭਾਗਾਂ ਵਾਲਾ ਵਾਂ, ਮੈਨੂੰ ਇੰਨੀ ਸੇਵਾ ਮਿਲੀ ਆ। ਯੂ ਮਸਟ ਬੀ ਡੂ ਇਟ ਵਿਦ ਐਂਥੂਸੀਆਜ਼ਮ ਐਂਡ ਜੋਏ। And on this path, apart from reading Bani, any other seva you do, ਬੜੇ ਚਾਹ ਦੇ ਨਾਲ, ਪਿਆਰ ਦੇ ਨਾਲ ਕਰਨੀ ਆ। ਐਂਡ ਗੁਰੂ ਸਾਹਿਬ ਕਹਿੰਦੇ ਨਾ ਕਿ ਜੇ ਤੂੰ ਸਮਝੇਗਾ ਮਨ ਦੇ ਵਿੱਚ ਨਾ, ਯਾ ਆਈ ਹੈਵ ਟੂ ਡੂ ਦਿਸ ਪਾਠ ਲਾ, ਇੱਦਾਂ ਕੰਮ ਨਹੀਂ ਬਣਦਾ। You must not feel compelled to do it. You must not feel as if you are bound to do it. No, you must do it out of joy. It is only love which can break through barriers and take you across into the Daswandwar. So Guru Sahib ਕਹਿੰਦੇ ਨਾ, ਅੰਗ 787 ਸੂਹੀ ਮਹਿਲਾ ਦੂਜਾ, ਬੱਧਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰ। ਜਿਹੜਾ ਬੱਧਾ ਚੱਟੀ, ਜਿਹੜਾ ਸਮਝਦਾ ਹੈ ਨਾ ਕਿ ਯੋ ਮੈਨੂੰ ਤਾਂ ਇਹ ਕਰਨਾ ਹੀ ਪੈਣਾ, ਪਾਠ ਕਰਨਾ ਹੀ ਪੈਣਾ। Anyone who feels compelled to do any prayer, ਨਾ ਗੁਣ ਨਾ ਉਪਕਾਰ, ਨਾ ਆਪਦੇ 'ਤੇ ਕੋਈ ਗੁਣ ਕਰ ਰਿਹਾ, ਨਾ ਕਿਸੇ ਦਾ ਕੋਈ ਸਵਾਰ ਰਿਹਾ। ਪਰ ਗੁਰੂ ਸਾਹਿਬ ਕਹਿੰਦੇ ਛੇਤੀ ਖੁਸ਼ੀ ਸਵਾਰੀ ਹੈ, ਪਰ ਜੇ ਖੁਸ਼ੀ ਨਾਲ ਜੇ ਤੂੰ ਪੜ੍ਹੇਗਾ ਬਾਣੀ ਨਾ, ਨਾਨਕ ਕਾਰਜ ਸਾਰ। ਕਾਰਜ ਤੇਰੇ ਸਵਾਰੇ ਜਾਣਗੇ ਅਤੇ ਤੂੰ ਖੁਸ਼ੀ ਨਾਲ, ਪਿਆਰ ਦੇ ਨਾਲ ਭਿੱਜ ਕੇ ਪਿਆਰ ਬਾਣੀ ਪੜ੍ਹੇਗਾ ਅਤੇ ਉਹਦੇ ਗੁਣ ਅੰਦਰ ਧਾਰਨ ਕਰੇਗਾ। ਐਟ ਅੰਗ 787 ਸੂਹੀ ਮਹਿਲਾ ਦੂਜਾ, ਅਗੇਨ ਗੁਰੂ ਅੰਗਦ ਦੇਵ ਜੀ ਸਾਨੂੰ ਦੱਸਦੇ ਆ, ਮਨ ਤਰਫ ਨ ਜੀ ਭੀਜੇ ਬਹੁਤਾ ਘਾਲੇ। ਮਨ ਹਟ, ਸਟੱਬਣ ਬਣ ਕੇ ਨਾ, ਜ਼ੋਰ ਲਾ ਲਾ ਕੇ ਤੂੰ ਕਿਸੇ ਤਰੀਕੇ ਨਾਲ ਤੂੰ ਜਿੱਤ ਨਹੀਂ ਸਕਦਾ, ਭਾਵੇਂ ਕਿੰਨੀ ਵੀ ਤੂੰ ਘਾਲ ਨਾ ਕਰੇ। ਅਤੇ ਕਿਵੇਂ ਜਿੱਤ ਸਕਦਾ? ਤਰਫ ਜਿਨੇ ਸਤ ਭਾਵ ਦੇ ਜਨਾਨ ਸ਼ਬਦ ਵਿਚਾਰੇ। ਜੇ ਤੂੰ ਸਤ ਭਾਵ, ਸੱਚੇ ਪਿਆਰ ਦੇ ਨਾਲ ਤੂੰ ਪੜ੍ਹੇਗਾ ਬਾਣੀ ਅਤੇ ਉਹਦੇ ਨਾਲ ਜੁੜੇਗਾ ਨਾ, ਫਿਰ ਤੂੰ ਤਰਫ ਜਿਨੇ, ਤਰਫ ਜਿਨੇ ਮੀਨਸ forced effort will not win the Lord to your side, no matter how hard you try. The Lord is won over by offering Him your true love. Servant Nanak says this upon deep reflection of his word. So Guru Sahib ਕਹਿੰਦੇ, ਮੈਂ ਪੂਰੀ ਵਿਚਾਰ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਮਨ ਤਰਫ ਨਾ ਜੀਪੀ ਜੇ ਬਹੁਤਾ ਕਾਲੇ। ਤਰਫ ਜਿਨੇ, ਤਰਫ ਜਿੱਤ ਸਕਦਾ, ਰੱਬ ਨੂੰ ਆਪਦੇ ਪਾਸੇ ਤੂੰ ਜਿੱਤ ਕੇ ਯੂ ਕੈਨ ਵਿਨ ਹਿਮ ਓਵਰ ਜੇ ਸਤ ਭਾਵ ਦੇ ਜਨਾਨ ਸ਼ਬਦ ਵਿਚਾਰੇ। ਦੈਨ ਗੁਰੂ ਜੀ ਟੈਲਸ ਅਸ ਇਨ ਸਾਰੰਗ ਮਹਿਲਾ ਚੌਥਾ, ਅੰਗ 1246, ਸੀ ਅਪਾਰਟ ਫਰੋਮ ਭਿੱਜ ਕੇ ਬਾਣੀ ਪੜ੍ਹਨੀ ਅਤੇ ਖੁਸ਼ ਹੋ ਕੇ ਉਹਦੇ ਨਾਲ ਜੁੜਨਾ, ਕੋਈ ਮਨਹਟ ਕਰਮ ਨਹੀਂ ਕਰਨਾ ਚਾਹੀਦਾ। ਕਈਆਂ ਨੂੰ, in fact, one young man asked me as I was sitting outside, he said, Uncle, I've heard that you must repeat this name 108 times. Now, 108 times is because the Hindus have a mala about 108 times. Gurbani doesn't go into any of these countings. When you start counting, you are doing manhat. Because he is beyond counting. He is infinite.
ਉਹਨੂੰ ਪਿਆਰ ਦੇ ਨਾਲ ਭਿੱਜ ਕੇ, ਭਾਵੇਂ ਇੱਕ ਵਾਰੀ ਕਹਿ ਤੂੰ, 2 ਵਾਰੀ ਕਹਿ, ਪਰ ਪਿਆਰ ਦੇ ਨਾਲ ਭਿੱਜ ਕੇ ਉਹਦਾ ਨਾਮ ਜਪ। ਕਈਆਂ ਨੂੰ ਹੁੰਦਾ ਕਿ ਮੈਂ ਨਾ ਆ ਕੁਰਸੀ 'ਤੇ ਡਾਹ ਕੇ ਨਾ, ਜਦੋਂ ਸੂਰਜ ਚੜ੍ਹਦਾ ਮੈਂ ਕੁਰਸੀ ਉਸ ਪਾਸੇ ਡਾਹ ਕੇ ਸੂਰਜ ਵੇਖ ਕੇ ਮੈਂ ਪਾਠ ਕਰਨਾ। He is not bound by the Suraj or the moon or things like that. He is everywhere. ਉਹਨੂੰ ਸਿਰਫ ਪਿਆਰ ਦੀ ਪੁਕਾਰ ਹੀ ਆ ਉਹਦੇ ਨਾਲ ਜੋੜ ਸਕਦੀ। ਸੋ ਗੁਰੂ ਸਾਹਿਬ ਕਹਿੰਦੇ ਨਾ, ਗਣਤੈ ਸੇਵ ਨਾ ਹੋਈ, ਸਾਰੰਗ ਮਹਿਲਾ ਚੌਥਾ 1-2-4 ਗਣਤੈ, ਗਿਣਤੀ ਮਿੰਤੀਆਂ ਦੇ ਨਾਲ ਸੇਵਾ ਨਹੀਂ ਹੁੰਦੀ। ਕੀਤਾ ਥਾਇ ਨਾ ਪਾਏ, ਸਭ ਦੇ ਸਾਧ ਨੇ ਆਇਓ, ਸੱਚ ਨਾ ਲੱਗੋ ਭਾਵ। ਤੋ ਗਿਣਤੀ ਮਿੰਤੀ ਦੇ ਨਾਲ, ਸ਼ਬਦ ਦੇ ਨਾਲ ਪਿਆਰ ਵੀ ਨਹੀਂ ਪੈਂਦਾ। ਸਤਿਗੁਰੂ ਪਿਆਰਾਂ ਨੂੰ ਲੱਗੀ, ਮਨ ਹਟਿਆਵੇ ਜਾਏ। ਐਂਡ ਲੁੱਕ ਐਟ ਵਾਟ ਗੁਰੂ ਜੀ ਟੈਲਸ ਅਸ, ਹਾਂ, ਜੇ ਤੂੰ ਮਨ ਹਟ ਕਰਕੇ, ਕਰਮ ਕਰਕੇ ਨਾ, ਕਿ ਜੋਤ ਜਗਾ ਕੇ ਕਰਨਾ, ਆ ਕਰਨਾ, ਯੂ ਡੂ ਇਟ ਵਿਦ ਸਮ ਫੋਰਸ ਮੈਥਡ। ਜੇ ਇੱਕ ਵਿਕ ਅਗਾਹਾਂ ਪਰੇ, ਇਫ ਯੂ ਮੈਨੇਜ ਟੂ ਗੋ 1 step forward, ਤਾਂ 10 ਵਿਗਾਹਾਂ ਪਿਛਾਹਾਂ ਪਾਏ। ਵਾਹ! Can you imagine if by some means you say, no, you must do it by this way, you may be able to get what you want, but 10 steps you have gone backwards. You have lost 10 other barakatan somewhere along the way, because you are forcing the divine to fulfill your wishes through some method. He can only be approached through the Satguru, through love and devotion. ਇਹ ਬੜਾ ਜ਼ਰੂਰੀ ਆ, ਮਨਹਟ ਨਾਲ ਨਹੀਂ। Putting a discipline upon yourself is different, ਪਰ ਮਨਹਟ ਕਰਨਾ ਨਾ is very very dangerous. So ਜੇ ਇੱਕ ਵਿਖ ਅਗਾਹਾਂ ਪਰੇ ਤਾਂ 10 ਵਿਖਾਂ ਪਿਛਾਹਾਂ ਜਾਏ। ਸਰਗੁਰੂ ਕੀ ਸੇਵਾ ਚਾਕਰੀ ਜੇ ਚੱਲੇ ਸਰਗੁਰੂ ਭਾਏ, ਆਪ ਗਵਾਏ ਸਰਗੁਰੂ ਨੂੰ ਮਿਲੇ, ਸਹਿਜੇ ਰਹੇ ਸਮਾਏ। ਨਾਨਕ ਨਾਮ ਤਿਨਾ ਨਾ ਵਿਸਰੈ, ਸੱਚੇ ਮੇਲ ਮਿਲਾਏ। Now coming to ਅੰਗ 33, ਸ੍ਰੀ ਰਾਗ ਮਹਿਲਾ ਤੀਜਾ। ਗੁਰੂ ਸਾਹਿਬ ਕਹਿੰਦੇ ਨਾ, ਤ੍ਰੈ ਗੁਣ ਸਭਾ ਧਾਤ ਹੈ, ਦੂਜਾ ਭਾਵ ਵਿਕਾਰ। ਜਿਹੜੀ ਮਾਇਆ ਦੇ ਜਿਹੜੇ ਚੀਜ਼ਾਂ ਨਾ, ਇਹ ਧਾਤ ਵਾ। ਦਿਸ ਆਲ goods produced by God, given to you. ਦੂਜਾ ਭਾਵ ਵਿਕਾਰ। ਅਤੇ ਜੇ ਤੂੰ ਇਹਨਾਂ ਦੇ ਨਾਲ ਪਿਆਰ ਪਾ ਲੇਗਾ ਨਾ, ਇਹ ਮਟੀਰੀਅਲ ਗੁੱਡਸ, it will only lead to vikar, to further destruction. ਪੰਡਤ ਪੜ੍ਹੈ ਬੰਧਨ ਮੋਹ ਬਾਂਧਾ, ਨ ਬੂਝੇ ਵਿਖਿਆ ਪਿਆਰ। ਨਾ ਗੁਰੂ ਸਾਹਿਬ ਕਹਿੰਦੇ ਨਾ, ਸਤਿਗੁਰ ਮਿਲਿਆ ਤ੍ਰਿਕੁੱਟੀ ਛੁਟੈ। ਤ੍ਰਿਕੁੱਟੀ ਐਸ ਆਈ ਸੈਡ, ਜਿਹੜੀ ਮਾਇਆ ਦੀ 3 ਗੁਣ ਹੁੰਦੇ ਨਾ, ਰਜੋ ਗੁਣ, ਸਤੋ ਗੁਣ, ਤਮੋ ਗੁਣ ਨਾ, ਇਹਨਾਂ ਦੀ ਗੰਢ ਪੈ ਜਾਂਦੀ ਆ। ਕਰਮਾਂ ਦੀ ਗੰਢ, ਬੰਧਨ ਪੈ ਜਾਂਦੇ ਦੁਨੀਆ ਦੇ ਨਾਲ, ਬੰਦਿਆਂ ਦੇ ਨਾਲ, ਇਨਸਾਨਾਂ ਦੇ ਨਾਲ, ਪਰਿਵਾਰ ਦੇ ਨਾਲ। ਸਤਿਗੁਰੂ ਮਿਲੇ ਤ੍ਰਿਕੁੱਟੀ ਛੁਟੈ, ਚੌਥੇ ਪਦ ਮੁਕਤ ਦੁਆਰ। ਸੋ ਜਿਹਨਾਂ ਦੀ ਤ੍ਰਿਕੁੱਟੀ ਨਹੀਂ ਛੁੱਟਦੀ ਨਾ, ਪਿਆਰ ਦੇ ਨਾਲ, ਪ੍ਰੇਮਾ ਭਗਤੀ ਨਾਲ, ਮੁਕਤ ਦੁਆਰ ਤੱਕ ਤੂੰ ਪਹੁੰਚ ਨਹੀਂ ਸਕਦਾ। ਰਾਗ ਕੇਦਾਰਾ ਭਗਤ ਕਬੀਰ ਜੀ। ਨਗਰੀ ਇੱਕ ਹੈ, ਇੱਕ ਨਗਰੀ ਆ 10ਵੇਂ ਦੌਰ, 9 ਦਰਵਾਜ਼ੇ ਧਾਵਤ ਬਰਜ ਰਹਾਈ। ਅਤੇ ਮਨ ਨੂੰ ਦੌੜ ਭੱਜ ਤੋਂ ਇਹਨੂੰ ਰੋਕਣਾ ਚਾਹੀਦਾ ਵਾ। ਤ੍ਰਿਕੁੱਟੀ ਛੁੱਟ ਹੈ, ਜਦੋਂ ਮਾਇਆ ਦੇ ਬੰਧਨਾਂ ਦੀ ਗੰਢ ਛੁੱਟ ਜਾਊਗੀ ਨਾ, 10ਵਾਂ ਦਰ ਖੁੱਲ੍ਹੈ ਤਾਮਣ ਖੀਮਾ ਭਾਈ। ਰਾਮਕਲੀ ਮਹਿਲਾ ਤੀਜਾ, ਅੰਗ 909। ਗੁਰ ਪ੍ਰਸਾਦ ਦੀ ਤ੍ਰਿਕੁੱਟੀ ਛੁੱਟੈ, ਚੌਥੇ ਪਦ ਲਿਵਲਾਈ। I keep on repeating the word Trikutti to emphasize ਕਿ ਮਾਇਆ ਦੇ ਬੰਧਨਾਂ ਤੋਂ we have to rise above that, and ਗੁਰੂ ਦੀ ਕਿਰਪਾ ਦੇ ਨਾਲ ਚੌਥੇ ਪਦ ਤੱਕ, ਚੌਥੇ ਪਦ ਲਿਵ ਲਾਈ। ਅੰਗ 57, ਸ੍ਰੀ ਰਾਗ ਮਹਿਲਾ ਪਹਿਲਾ। ਭਗਤੀ ਪਾਏ ਵੀ ਹੋਣਿਆ, ਮੋਹ ਕਾਲਾ ਪਤ ਖੋਏ। ਭਗਤੀ ਪਾਏ, ਜਿਹਦੇ ਕੋਲੇ ਪ੍ਰੇਮਾ ਭਗਤੀ ਨਾ ਹੋਵੇ ਨਾ, ਉਹਦਾ ਮੂੰਹ ਕਾਲਾ ਹੋ ਜਾਂਦਾ ਅਤੇ ਇੱਜ਼ਤ ਗਵਾ ਬਹਿੰਦਾ ਉਹ ਆਪਦੀ। ਭਗਤੀ ਪਾਏ ਵੀ ਹੋਣੀਆਂ, ਮੋਹ ਕਾਲਾ ਪਤ ਖੋਏ। ਅੰਗ 75, ਸ੍ਰੀ ਰਾਗ ਮਹਿਲਾ ਪਹਿਲਾ।
ਗੁਰੂ ਸਾਹਿਬ ਕਹਿੰਦੇ ਇਨ ਦ ਪੈਰਿਆਂ ਦੀ ਬਾਣੀ, ਨਾਨਕ ਭਾਵ ਭਗਤ ਨਿਸਤਾਰਾ ਦੁਬਦਾ ਵਿਆਪੈ ਦੂਜਾ। ਗੁਰੂ ਸਾਹਿਬ ਕਹਿੰਦੇ ਆ ਭਾਏ ਭਗਤ ਨਿਸਤਾਰਾ, ਪ੍ਰੇਮਾ ਭਗਤੀ ਨਾਲ, only by loving devotion and adoration of the Lord can you get salvation. ਨਾਨਕ ਭਾਏ ਭਗਤ ਨਿਸਤਾਰਾ ਦੁਬਦਾ ਵਿਆਪੈ ਦੂਜਾ। ਤੇ ਜੇ ਮਾਇਆ ਦੇ ਵਿੱਚ ਤੂੰ ਪਿਆਰ ਪਾ ਲਿਆ, you will go into ਦੁਬਦਾ, you will go into all kinds of delusions. ਅੰਗ 109 ਮਾਝ ਮਹਿਲਾ ਪੰਜਵਾਂ, ਪ੍ਰੇਮ ਭਗਤ ਜਿਸਕੇ ਮਨ ਲਾਗੀ। See, now we come across all kinds of information. You must know Vyakaran, you must know this, that. Thoda kana, yes, you must know. But the root is this, your devotion must be based on love. ਜੇ ਤੇਰੇ ਕੋਲ ਪ੍ਰੇਮਾ ਭਗਤੀ ਹੈ ਨਹੀਂ, ਤੂੰ ਜਿੰਨਾ ਵੀ ਵਿਆਕਰਨ ਤੂੰ ਗਿਆਨ ਪਾਉਣਾ ਪਾਲਾ, ਐਟ ਦ ਮੋਸਟ ਯੂ ਬਿਕਮ ਅ ਪੰਡਤ, ਯੂ ਬਿਕਮ ਅ ਸਕੋਲਰ। ਬਟ ਜੇ ਗੁਰਮੁਖ ਬਣ ਕੇ ਉਹਦੇ ਨਾਲ ਜੁੜਨਾ ਨਾ, ਪ੍ਰੇਮਾ ਭਗਤੀ ਇਜ਼ ਅ ਮਸਟ। So that's why I'm sharing these shabds to say that, to show how important it is to have love for Bani, love for Satguru, love for Guru Seva, and loving devotion towards God, who is inside you. Guru Sahib ਕਹਿੰਦੇ ਮਾਝ ਮਹਿਲਾ ਪੰਜਵਾਂ, ਪ੍ਰੇਮ ਭਗਤ ਜਿਸ ਕੈ ਮਨ ਲਾਗੀ। ਜਿਹਦੇ ਮਨ ਦੇ ਵਿੱਚ ਪ੍ਰੇਮਾ ਭਗਤੀ ਜੁੜ ਗਈ ਨਾ, ਗੁਣ ਗਾਵੇ ਅੰਦਿਨ ਨਿਤ ਜਾਗੀ, ਬਾਂਹ ਪਕੜ ਤੇ ਸੁਆਮੀ ਮਿਲੇ। ਜਿਹਦੇ ਵਿੱਚ ਪ੍ਰੇਮਾ ਭਗਤੀ ਲੱਗ ਗਈ ਨਾ, ਉਹ ਗੁਰੂ ਆਪ ਹੀ ਬਾਂਹ ਫੜ ਕੇ ਤੇ ਸੁਆਮੀ ਮਿਲੇ, ਜਿਸ ਕੇ ਮਸਤਕ ਲਹਿਣਾ। ਵਾਹ। 245 ਗੌੜੀ ਮਹਿਲਾ ਤੀਜਾ, ਪ੍ਰੇਮ ਪ੍ਰੀਤ ਭਾਏ ਭਗਤੀ ਪਾਈਏ। ਪ੍ਰੇਮਾ ਭਗਤੀ ਦੇ ਨਾਲ ਉਹਨੂੰ ਪਾਈਦਾ, ਸਤਿਗੁਰੂ ਬੋਝ ਬੁਝਾਈ। The true Guru blessed me with this understanding that the Lord is obtained through love, affection and loving devotion. ਅੰਗ 312 ਗੌੜੀ ਮਹਿਲਾ ਤੀਜਾ, ਨਾਨਕ ਆਪੇ ਮੇਲ ਲਏ ਜਿਸ ਨੂੰ ਸ਼ਬਦ ਲਾਏ ਪਿਆਰ। ਸੋ ਇੰਪੋਰਟੈਂਟ ਨਾ, ਜੇ ਤੈਨੂੰ ਸ਼ਬਦ ਦੇ ਨਾਲ, ਬਾਣੀ ਨਾਲ ਪਿਆਰ ਪੈ ਗਿਆ ਨਾ, ਪਿਆਰ ਪੈ ਗਿਆ ਮੀਨਸ ਵਟ ਐਵਰ ਜੋ ਬਾਣੀ ਕਹਿੰਦੀ ਨਾ, ਯੂ ਐਕਸੈਪਟ not only as true but you follow it. And ਜੋ ਬਾਣੀ ਕਹਿੰਦੀ ਸੱਚ ਬੋਲ, ਸੱਚ ਦੀ ਕਮਾਈ ਕਰ, ਧੋਖਾ ਨਾ ਕਰ, ਝਗੜਿਆਂ ਵਿੱਚ ਨਾ ਪੈ, ਤੂੰ ਸਤਸੰਗਤ ਕਰਿਆ ਕਰ, ਤੇ ਉੱਚੇ ਆਚਰਨ ਦੇ ਵਿੱਚ ਰਹਿ, ਝਗੜਿਆਂ ਵਿੱਚ ਨਾ ਪੈ, ਤੇ ਮੋਹ ਤੋਂ ਉੱਚਾ ਹੋ, ਕਾਮ ਤੋਂ ਉੱਚਾ ਹੋ, ਲੋਭ ਤੋਂ ਉੱਚਾ ਹੋ। ਆਲ ਦੈਟ ਜਿਵੇਂ ਤੂੰ ਪਿਆਰ ਪਾਏਗਾ ਨਾ ਬਾਣੀ ਦੇ ਨਾਲ, ਤੇ ਮੰਨੇਗਾ। ਵਾਹ। ਗੁਰੂ ਸਾਹਿਬ ਕਹਿੰਦੇ ਨਾਨਕ ਆਪੇ ਮੇਲ ਲੈ, ਉਹ ਆਪੇ ਮੇਲ ਲੈਂਦਾ ਜਿਸ ਨੂੰ ਸ਼ਬਦ ਲਾਏ ਪਿਆਰ। ਤੂੰ ਬਾਣੀ ਦੇ ਨਾਲ ਪਿਆਰ ਪਾ। The Shabd himself is Nirankar Ji himself. 337 ਅੰਗ 337 ਰਾਗ ਗੌੜੀ ਕਬੀਰ ਜੀ, ਕਿਆ ਜਪ ਕਿਆ ਤਪ ਸੰਜਮੋ, ਕਿਆ ਬ੍ਰਤ ਕਿਆ ਇਸ਼ਨਾਨ। ਕਹਿੰਦੇ ਗੁਰੂ ਸਾਹਿਬ ਪੁੱਛਦੇ ਆ, ਕੀ ਤੇਰਾ ਜਪ ਕੀਤਾ, ਕੀ ਤਪੱਸਿਆ ਕੀਤੀ, ਕਿਆ ਸੰਜਮ ਰੱਖੇ, ਕੀ ਬ੍ਰਤ ਰੱਖੇ, ਕਿਆ ਇਸ਼ਨਾਨ ਕੀਤਾ ਤੀਰਥਾਂ 'ਤੇ ਜਾ ਕੇ। ਜਬ ਲਗ ਜੁਗਤ ਨ ਜਾਣੀਏ, ਜਿੰਨਾ ਚਿਰ ਤੇ ਜੁਗਤੀ ਨਹੀਂ ਜਾਣਦਾ। ਕਿਹੜੀ ਜੁਗਤੀ? ਭਾਉ ਭਗਤ ਭਗਵਾਨ, ਪ੍ਰੇਮਾ ਭਗਤੀ ਭਗਵਾਨ ਦੀ ਤੂੰ ਜਾਣੀ ਨਹੀਂ, ਇਹ ਸਭ ਕੁਛ ਕੀਤੇ ਤੇਰੇ ਵਿਅਰਥ ਜਾਣਗੇ। ਸੋ ਲੌਂਗ ਐਸ ਯੂ ਡੋਂਟ ਹੈਵ loving devotion to God, all these other efforts of yours will become fruitless. Ang 383 ਆਸਾ ਮਹਿਲਾ ਪੰਜਵਾਂ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਪ੍ਰੇਮਾ ਭਗਤੀ ਦੇ ਨਾਲ ਅਟਲ ਸੁਖ ਮਿਲਦਾ, ਤੇ ਸੁਖ ਦੇ ਵਿੱਚ ਉਹ ਸਾਧ ਗੁਰੂ ਦੇ ਵਿੱਚ ਸਮਾ ਜਾਂਦਾ। ਅੰਗ 456 ਆਸਾ ਮਹਿਲਾ ਪੰਜਵਾਂ, ਭਾਏ ਭਗਤ ਪ੍ਰੇਮਾ ਭਗਤੀ ਦੇ ਨਾਲ ਕੀ ਹੁੰਦਾ? ਭਰਮ ਭਉ ਨਾਸੈ। ਭਰਮ ਤੇ ਡਰ, ਦੁਨਿਆਵੀ ਡਰ ਤੇ ਸਾਰੇ ਭੱਜ ਜਾਂਦੇ ਆ। ਹਰ ਨਾਨਕ ਸਦਾ ਹਜੂਰ, ਤੇ ਰੱਬ ਨੂੰ ਹਾਜ਼ਰ ਨਾਜ਼ਰ ਤੈਨੂੰ ਹਾਜ਼ਰ ਨਾਜ਼ਰ ਦਿਸੂਗਾ। ਕਿਵੇਂ? ਭਾਏ ਭਗਤ ਪ੍ਰੇਮਾ ਭਗਤੀ ਨਾਲ, ਵਿਦ ਲਵਿੰਗ ਡਿਵੋਸ਼ਨ ਟੂ ਗੋਡ। 450 ਅੰਗ 450 ਆਸਾ ਮਹਿਲਾ ਚੌਥਾ। ਆਪਾਂ ਆਸਾ ਕੀ ਵਾਰ ਨਾਲ ਛੱਕੇ ਪੜ੍ਹਦੇ ਹਾਂ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਜਿਨ੍ਹਾਂ ਦੇ ਅੰਦਰ ਹਰੀ ਦੇ ਵਾਸਤੇ ਪ੍ਰੀਤ ਹੈ, ਤੇਜਨ ਸੁਗੜ ਸਿਆਣੇ ਰਾਮ ਰਾਜੇ। Such persons are wise and they have all enlightenment. ਤੇਜਨ ਸੁਗੜ ਸਿਆਣੇ ਰਾਮ ਰਾਜੇ। ਆਸਾ ਮਹਿਲਾ ਚੌਥਾ ਅੰਗ 451 ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ, ਜਿਹੜੇ ਗੁਰੂ ਵੱਲ ਮੁੱਖ ਰੱਖ ਕੇ ਰੱਬ ਨਾਲ ਪ੍ਰੀਤ ਕਰਦੇ ਨਾ, ਗੁਰੂ ਨਾਲ ਬਾਣੀ ਨਾਲ ਪ੍ਰੀਤ ਕਰਦੇ,
ਤਿਨ ਹਰ ਰਖਣ ਹਾਰਾ ਰਾਮ ਰਾਜੇ, ਉਹ ਪ੍ਰੀਤ ਹੀ ਉਹਨਾਂ ਦੀ ਰੱਖਿਆ ਕਰਦੀ ਆ। He becomes a protector because you have love for him. ਅੰਗ 470 ਆਸਾ ਕੀ ਵਾਰ, ਭਾਉ ਭਗਤ ਕਰ ਨੀਚ ਸਦਾਏ। ਪ੍ਰੇਮਾ ਭਗਤੀ ਕਰਕੇ ਆਪਦੇ ਆਪ ਨੂੰ ਨੀਚ ਸਦਾਉਣਾ, ਜਾਨੀ ਕਿ ਨਿਮਰਤਾ ਵਿੱਚ ਵਸਣਾ। ਤੋ ਨਾਨਕ ਮੁਖ ਅੰਤਰ ਪਾਏ। ਗੁਰੂ ਜੀ says, I assure you, you can go on to the path of salvation if you have prema bhakti and you make yourself live in utter humility. ਭਾਵ ਭਗਤ ਕਰ ਨੀਚ ਸਦਾਏ, ਤੋ ਨਾਨਕ ਮੁਖ ਅੰਤਰ ਪਾਏ। ਅੰਗ 486 ਰਾਗ ਆਸਾ, ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਭਗਤ ਰਵਿਦਾਸ ਜੀ ਕਹਿੰਦੇ ਨੇ, ਮੈਂ ਪ੍ਰੇਮ ਦੀ ਰੱਸੀ ਦੇ ਨਾਲ ਮੈਂ ਤੇਰੇ ਨਾਲ ਬੰਨਿਆ ਹੋਇਆ। ਕਹਿ ਰਵਿਦਾਸ, ਛੁੱਟੇ ਬੋ ਕਵਣ ਗੁਣ। Your humble servant Ravidas is bound to you by the rope of your love. Ravidas says, what possible benefit is there by escaping from you, from your love? In other words, ਤੇਰੇ ਪਿਆਰ ਦੀ ਰੱਸੀ ਦੇ ਨਾਲ ਮੈਂ ਬੰਨਿਆ ਹੋਇਆ, ਮੈਂ ਤੇਰੇ ਤੋਂ ਛੁਟਕਾਰਾ ਪਾ ਕੇ ਮੈਂ ਘਾਟੇ ਵਿੱਚ ਪੈ ਜਾਊਂਗਾ, ਮੈਂ ਨਹੀਂ ਛੁੱਟਣਾ। ਮੈਂ ਤੇਰੇ ਪਿਆਰ ਦੇ ਵਿੱਚ ਬੱਝਾ ਹੀ ਸਾਰੀ ਮੈਨੂੰ ਖੁਸ਼ੀਆਂ ਮਿਲਦੀਆਂ ਵਾ। ਅੰਗ 488 ਸ਼ੇਖ ਫਰੀਦ ਜੀ tells us, ਦਿਲੋਂ ਮੁਹੱਬਤ ਜਿਨ ਸਹੀ ਸੱਚਾ। ਜਿਨ੍ਹਾਂ ਦੇ ਦਿਲ ਲਾ ਕੇ ਨਾ ਰੱਬ ਦੇ ਨਾਲ ਪਿਆਰ ਕੀਤਾ ਨਾ, ਉਹ ਵੀ ਸੱਚੇ ਆ। ਜਿਨ ਮਨ ਹੋਰ ਮੁਖ ਹੋਰ ਤੇ ਕਾਂਡੇ ਕੱਚੇ ਆ, ਉਹ ਕੱਚੇ ਆ। ਜਿਨ੍ਹਾਂ ਦੇ ਮਨ ਦੇ ਵਿੱਚ ਕਪਟ ਹੋਵੇ ਤੇ ਦਿਲ ਦੇ ਵਿੱਚ ਪਿਆਰ ਨਾ ਹੋਵੇ। ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਾਹ। ਜਿਨ੍ਹਾਂ ਦੇ ਜਿਹੜੇ ਰੱਤੇ ਹੋਏ ਨਾ, those who are drenched with love for God and want to see his darshan। ਵਿਸਰਿਆ ਜਿਨ ਨਾਮ ਤੇ ਭੋਏ ਪਾਰ ਥੀ, ਆਪ ਲਈ ਲੜਾਏ ਦਰ ਦਰ ਵੇਸ ਸੇ। ਹੇ ਵਾਹਿਗੁਰੂ, ਜਿਹੜੇ ਤੂੰ ਆਪਦੇ ਦਰ ਤੋਂ, ਆਪਦੇ ਦਰਵੇਸ਼, ਆਪਦੇ ਫਕੀਰਾਂ ਨੂੰ ਤੂੰ ਆਪਦੇ ਨਾਲ ਜੋੜ ਲੈਣਾ ਨਾ। ਤਿੰਨ ਤਨ ਜਨੇ ਦੀ ਮਾਂ ਆਏ ਸਫਲ ਸੇ। ਉਹਨਾਂ ਦੀ ਮਾਤਾ ਬਹੁਤ ਧਨਤਾ ਦੇ ਯੋਗ ਵਾ, ਉਹਨਾਂ ਦੇ ਆਉਣਾ 'ਚ ਸਫਲ ਵਾ। ਪਰਵਰਦਿਗਾਰ ਅਪਾਰ ਅਗਮ ਬੇਅੰਤ ਤੂੰ। ਹੇ ਵਾਹਿਗੁਰੂ, ਤੂੰ ਪਾਲਨਹਾਰ ਹੋ, ਤੂੰ ਬੇਅੰਤ ਵਾ, ਤੂੰ ਅਗਮ ਹੋ, ਤੂੰ ਅਪਾਰ ਵਾ। ਜਿਨ੍ਹਾਂ ਪਛਾਤਾ ਸੱਚ, ਤੇ ਜਿਨ੍ਹਾਂ ਨੇ ਸੱਚ ਦੀ, ਰੱਬ ਦੀ ਪਹਿਚਾਨ ਕਰ ਲਈ ਨਾ ਪ੍ਰੇਮਾ ਭਗਤੀ ਨਾਲ, ਚੁੰਮਾ ਪੈਰ ਮੂੰਹ, ਮੈਂ ਉਹਦੇ ਪੈਰ ਚੁੰਮਣ ਨੂੰ ਤਿਆਰ ਹਾਂ। ਤੇਰੀ ਪਨੈ ਖੁਦਾਏ ਤੂੰ ਬਖਸ਼ੰਦਗੀ, ਮੈਂ ਤੇਰੀ ਪਨਾਹ ਲਈ, ਮੈਂ ਤੇਰੀ ਸ਼ਰਨ ਲਈ ਆ, ਤੂੰ ਬਖਸ਼ਣਹਾਰ ਵਾਂ। ਸ਼ੇਖ ਫਰੀਦੈ ਖੈਰ ਦੀ ਜੈ ਬੰਦਗੀ। I beg of you, please give me your loving devotion। ਮੈਨੂੰ ਬੰਦਗੀ ਦੇ। ਗੁਜਰੀ ਮਹਿਲਾ ਪੰਜਵਾਂ ਅੰਗ 502 ਕਾਮ ਕ੍ਰੋਧ ਲੋਭ ਮੋਹ ਮੂਠੇ ਸਦਾ ਆਵਗਣ। ਜਿਹੜੇ ਕਾਮ ਕ੍ਰੋਧ ਲੋਭ ਮੋਹ ਦੇ ਵਿੱਚ ਫਸ ਜਾਂਦੇ ਨਾ, ਮੂਠੇ ਮੀਨਸ ਠੱਗੇ ਜਾਂਦੇ ਆ, ਤੇ ਸਦਾ ਆਵਗਣ ਜਨਮ ਮਰਨ ਦੇ ਚੱਕਰ ਵਿੱਚ ਫਸ ਜਾਂਦੇ ਆ। ਪਰ ਪ੍ਰੇਮ ਭਗਤ ਗੋਪਾਲ ਸਿਮਰਨ, ਪਰ ਜਿਹੜੇ ਪ੍ਰੇਮਾ ਭਗਤੀ ਦੇ ਵਿੱਚ ਉਹਦੇ ਸਿਮਰਨ ਵਿੱਚ ਜੁੜ ਜਾਂਦੇ ਆ, ਮਿਟਟ ਜੋਨੀ ਭਵਨ। ਉਹਨਾਂ ਦੀ ਜੂਨਾਂ ਦੇ ਭਵਨਾਂ ਵਿੱਚ, ਜੂਨਾਂ ਦੇ ਭਟਕਣਾ, ਜੂਨਾਂ ਵਿੱਚ ਭਟਕਣਾ ਉਹਨਾਂ ਦਾ ਮਿਟ ਜਾਂਦਾ ਵਾ। ਅੰਗ 654 ਰਾਗ ਸੋਠ ਭਗਤ ਕਬੀਰ ਜੀ। ਪਰਿਓ ਕਾਲ ਸਭੈ ਜਗ ਉਪਰ ਮਾਇ ਲਿਖੇ ਪਰਮ ਗਿਆਨੀ। ਇਹ ਜਿਹੜਾ ਕਾਲ ਨਾ, ਡੈਥ, perishability, everything gets some attrition over time. You buy a new Rolls Royce 20 years later, you can wash it every day, but there will be some rust, there will be some peeling of paint somewhere. Everything has to have a time span. ਉਹਨੂੰ ਕਾਲ ਕਹਿੰਦੇ ਆ। ਤੇ ਕਾਲ operates through ਮਾਇਆ। ਤ੍ਰੈਗੁਣ ਕਾਲੇ ਕੀ ਸਰਕਾਰਾ। ਇਹ ਤ੍ਰੈਗੁਣ ਮਾਇਆ ਨਾ ਕਾਲ ਦੀ ਸਰਕਾਰ ਵਾ, ਕਾਲ ਦੀ ਗਵਰਨਮੈਂਟ ਵਾ, ਕਾਲ ਦੀ ਆਪਰੇਟਿੰਗ ਮੈਕੈਨਿਜ਼ਮ ਵਾ। ਪਰਿਓ ਕਾਲ ਸਭੈ ਜਗ ਉਪਰ ਮਾਇ ਲਿਖੇ ਪਰਮ ਗਿਆਨੀ। ਸੋ ਡੈਥ and destruction, perishability devours the entire world. Even the doubting clever scholars are on the register of death. So ਕਹਿੰਦੇ ਅਸੀਂ ਮੰਨਦੇ ਨਹੀਂ, ਤੇ there's no afterlife, there's no this, that। ਅਖੀਰ ਤੇ ਉਹਨਾਂ ਦਾ ਵੀ ਟਾਈਮ ਆਊਗਾ, they are also on the register of death. Just because you doubt it or you don't believe in it doesn't mean it won't happen to you. ਪਰਿਓ ਕਾਲ ਸਭੈ ਜਗ ਉਪਰ
माए लिखे परम ज्ञानी, कहो कबीर जन भये खालसे, प्रेम भगत जय जानी। कबीर जी कहते ना वो भी खालसे आ, the pure ones. Kabir ji says the humble ones who know true loving devotion, true loving devotional worship of the Lord, become the pure ones, the Khalsa. So the word Khalsa appears only once in Guru Granth Sahib Ji, here as Bhakt Kabir Ji has said. So the Khalsa created by Guru Gobind Singh Ji, of course he created with the 5 kakars, but the central part of the Khalsa initiation is the Panj Baniyan. So Khalsa cannot be just created by any other method. Jina chero Panj Baniyan nahi padhiya jandiyan. It is the Naam which is the base of the Khalsa. And the Ardas to the Satguru ke enanu Khalsa, enanu under Taran Kala of the Khandida Paul, enanu Baksh ke. Coming to 490 Gujri Mela Panma, Guru Sahib tells us that how important it is to have loving devotion of God. Trig eveha jivna jit har preet na pa. Jithe hari di preet na hove na, Guru Sahib kehinde is a cursed life. Jit kam har visay duje lage jaye. Te hari di preet nu chhad ke na माया ਦੀ ਚੀਜ਼ ਨਾਲ ਪਿਆਰ ਪੈ ਜਾਵੇ, ਗੁਰੂ ਸਾਹਿਬ ਕਹਿੰਦੇ ਇਹਨਾਂ ਦੇ ਜੀਵਨ ਦਾ ਤ੍ਰਿਗ ਵਾ, ਪਿਟਕਾਰ ਯੋਗ ਵਾ। ਤੇ ਕੀ ਕਰਨਾ ਚਾਹੀਦਾ? ਐਸਾ ਸਤਿਗੁਰ ਸੇਵੀਏ ਮਨਾ ਜਿਤ ਸੇਵੀਏ ਗੋਵਿੰਦ ਪ੍ਰੀਤ ਉਪਜੈ। ਸੋ ਸੇਵਾ ਵਿੱਚ ਲੱਗ, ਜਿਹਦੇ ਵਿੱਚ ਹੌਲੀ ਹੌਲੀ ਤੇਰੇ ਅੰਦਰੋਂ ਪਿਆਰ ਪਊਗਾ, ਉਪਜੈ। ਅੰਦਰ ਅਵਰ ਵਿਸਰ ਸਭ ਜਾਏ, ਹਰ ਸੇਤੀ ਚਿਤ ਗਹਿ ਰਹਿ, ਜਰਾ ਕਾ ਭੌ ਨ ਹੋਵੀ, ਜੀਵਨ ਪਦਵੀ ਪਾਏ ਰਹਾ। ਤੇ ਜਿਵੇਂ ਜਿਵੇਂ ਅੰਦਰੋਂ ਪ੍ਰੀਤ ਵਧੂਗੀ ਨਾ, ਗੋਬਿੰਦ ਪ੍ਰੀਤ ਸਿਓ ਇੱਕ ਸਹਿਜ ਉਪਜਿਆ। ਸੋ ਜਦੋਂ ਅੰਦਰੋਂ ਪ੍ਰੀਤ ਵੱਜੂਗੀ ਵਾਹਿਗੁਰੂ ਦੇ ਨਾਲ ਨਾ, ਤੇਰੀ ਅਵਸਥਾ ਸਹਿਜ ਵਿੱਚ ਚਲੀ ਜਾਊਗੀ, ਸ਼ਾਂਤੀ ਵਿੱਚ ਤੂੰ ਆ ਜਾਏਗਾ। ਦੇਖ ਜੈਸੀ ਭਗਤ ਬਣੀ, ਆਪ ਛੇਤੀ ਆਪ ਖਾਇਆ, ਜੋ conceit will erode, ਤਾਮਨ ਨਿਰਮਲ ਹੋਆ, ਜੋਤੀ ਜੋਤ ਸਮਈ। ਬਿਨ ਭਾਗਾ ਐਸਾ ਸਗੁਣ ਨਾ ਪਾਈ, ਜੇ ਲੋਚੇ ਸਭ ਕੋਏ। ਤੇ ਭਾਗਾ ਬਿਨਾ ਭਾਗ ਬਣਾਉਣੇ ਪੈਂਦੇ ਆ। ਸ਼ਬਦ ਗੁਰੂ ਦੇ ਨਾਲ ਕੋਈ ਜੁੜ ਨਹੀਂ ਸਕਦਾ, ਜਿੰਨਾ ਵੀ ਕੋਈ ਚਾਹਵੇ। ਕੋੜੇ ਕੀ ਭਾਲ ਵਿੱਚੋਂ ਨਿਕਲੇ ਤਾਂ ਸਦਾ ਸੁਖ ਹੋਏ। ਸੋ ਗੁਰੂ ਸਾਹਿਬ ਇਨ ਦ ਫਾਈਨਲ 2 ਲਾਈਨਸ ਨਾ ਇੱਕ ਸਵਾਲ ਪਾਉਂਦੇ ਆ, ਲੁੱਕ ਯੂ ਟੈਲ ਮੀ ਯੂ ਮਸਟ ਹੈਵ ਪ੍ਰੀਤ, ਬਟ ਹਾਊ ਡੂ ਆਈ ਗੈਟ ਹਿਜ਼ ਗ੍ਰੇਸ ਟੂ ਗੈਟ ਦੈਟ ਪ੍ਰੀਤ। ਨਾਨਕ ਐਸੇ ਸਤਿਗੁਰ ਕੀ ਸੇਵਾ, ਕਿਆ ਉਹ ਸੇਵਕ ਸੇਵਾ ਕਰੇ? ਕੀ ਸੇਵਾ ਕਰੀਏ? Guru Sahib then says, Gur aage jiyo tare. Surrender yourself to him. Apart from surrender, what must you do? Sadguru ka paana chit kare. Jo Sadguru karda na, jo paana vartaunda na, dukh sukh de vich tenu liaunda na, tera kiya meetha lage karke man, dukh sukh ikko karke samjh, Sadguru ka paana chit kare, Sadguru ape kirpa kare. So Guru Sahib kehinde a, ਸਰੈਂਡਰ ਕਰ ਸਤਿਗੁਰੂ ਨੂੰ, ਉਹਦਾ ਭਾਣਾ ਮੰਨ, ਆਪੇ ਕਿਰਪਾ ਹੋਊਗੀ। It's so fantastic. Guruji is saying, I will give you my grace. Accept my will. Whatever happens, good or bad, accept it as good. And surrender yourself to me. Leave the rest to me. Wow. Guruji then tells us in Raag Sort, Bhakt Ravidas Ji, 658. It's a very fascinating shabd. Bhakt Ravidas Ji talks about his love for God and he compares it to certain examples of nature. Jo tum girvar to hum mora. Hey Vaheguru Ji, tu ta ek vada pahad wa, main ek nikka ja mor wa. I'm dancing at the bottom of the mountain. You're so huge and I'm so puny. Jo tum girvar to hum mora, jo tum chand to hum pay hai chakora. Tu chand wa, main chakor wa. I'm a partridge and I gaze upon you lovingly always. Madhve tum na toro to hum nahi tore. Hey Vaheguru, main masan tere naal preet jodi a, par tu tod sakda hai preet, tu na todi please. Madhve tum na tore to hum nahi tore.
तुमसे जोर तुमसे तोर कम से जोड़े। जे तेरे नालों प्रीत टुट गई मैं किदे नाल प्रीत जोड़ा हाँ उसकी, कोई तेरे बराबर दा है नहीं गा रहा। जो तुम दीवरा तो हम बाती, तू दीवा वा मैं तेरी बत्ती हाँ। You are the lamp and I am the wick. I am burning away in my desire to light myself, to light my jyot within me. जो तुम जीवरा तो हम बाती, जो तुम तीर्थ तो हम जाती। तू तीर्थ हुआ मैं तेरा यात्री हाँ। I am your pilgrim and you are my pilgrim station. I come to you to cleanse myself. साची प्रीत हम तुमसे हो जोरी, साची प्रीत हम तुमसे हो जोरी, तुमसे हो जोर अवर संग तोरी। ये बड़ी जरूरी है। बालियां प्रीतां नहीं आपां रख सकते, एक ही प्रीत वाहिगुरू दे नाल होनी चाहिदी है, नाम दे नाल, शब्द दे नाल। जय जय जाऊं तहां तेरी सेवा, जिथे भी जावां तेरी सेवा विच ही मैं लगांगा। तुम सो ठाकुर और न देवा, ये वाहिगुरू तेरे बगैर तेरे वर्गा कोई ठाकुर कोई मालक है नहीं गा। तुमरे भजन घटे जम फासा, तेरी प्रेमा भगती दे विच ना जमा की फांसी कट्टी जाती आ। भगत हेत भगती दे विच प्यार दे विच मैं भिज के ना भगत हेत गावे रविदासा। ये बड़े प्यार दे विच भिज के भगत जी ने शब्द उच्चारण किया वा। बाणी सो फुल ऑफ सच शब्द। आई एम ओनली चूजिंग सम शब्द टू शेयर विथ यू द इंपॉर्टेंस ऑफ प्रेमा भगती। Now बिरहा इज अ संस्कृत वर्ड। जो प्रेमिया का विछोड़ा हो जाए ना, वो विछोड़े की पीड़ उन्होंने बिरहा कहते हैं। एंड 1379 अंक 1379 श्लोक नंबर 36 शेख फरीद जी सानू कहते हैं, सानू दसते ने, बिरहा बिरहा आखिए बिरहा तू सुल्तान। Many talk of the pain of separation, O Birha. You are the supreme emotion of all. Prida, जितन बिरह ना उपजाए सो तन जान वसान। प्रीत जी कहते हैं जिस शरीर दे विच बिरहा ना होवे ना, the body within which love for the Lord does not well up, regard such a body as a cremation ground. प्रीदा जितन बिरहा ना उपजाए सो तन जान मसान। ये शमशान घाट दे बराबर वा जिहदे विच शरीर दे विच रब दा प्यार ना होवे ते। तो गुरु साहिबां ने सी बाणी दे विच ना कई शब्द वरते आ प्यार वास्ते। भाए भगत, प्रेमा भगती, बिरहा भी वरत्या वा, बैराग भी वरत्या वा। बैराग ऑल्सो संस्कृत का शब्द वा, पर पंजाबी दे विच इज बीन एक्सेप्टेड इन पंजाबी। किसी प्यारे नाल बाणी दे विच ऑफकोर्स रिफर्स टू रब दे नाल विछोड़े का विलाप करना, उन्होंने बैराग कहते हैं। रबी प्यार विच भिज के रब तो विछोड़ा महसूस करना, उन्होंने बिरहा कहते हैं, उन्होंने बैराग कहते हैं। बाणी का बैराग सहज का बैराग हुंदा। सो दिस बैराग इज नॉट लाइक वर्ली लव where that person he gets cheated in love or his love is not fulfilled, he wants to commit suicide, he start drinking. बाणी का ਜਿਹੜਾ ਬੈਰਾਗ ਹੁੰਦਾ ਨਾ, ਸਹਿਜ ਦਾ ਬੈਰਾਗ ਹੁੰਦਾ। ਅੰਦਰੋਂ ਹੀ ਉਹ ਚੁੱਪ ਹੋ ਜਾਂਦਾ, ਉਹਨੂੰ ਪਤਾ ਕਿ ਅੰਦਰ ਵਸਦਾ ਤੇ ਪਿਆਰ ਦੇ ਨਾਲ ਉਹਦੇ ਨਾਲ ਭਿੱਜ ਜਾਂਦਾ। ਉਹ ਰੰਗ ਦੇ ਵਿੱਚ ਵਸਦਾ, ਰੰਗ ਹੱਸੈ ਰੰਗ ਰੋਵੈ ਚੁੱਪੀ ਕਰ ਜਾਏ। He is not bothered about the rest of the world. परवाह ना ही किसे केरी बाज सच्चे ना। So सहजे जागन 236 अंक 236 गौड़ी महला पंजवां talks about सहज। ਇਹ ਜਿਹੜਾ ਬੈਰਾਗ ਹੁੰਦਾ ਨਾ, ਸਹਿਜ ਦਾ ਬੈਰਾਗ ਹੁੰਦਾ। ਪਿਆਰ ਵਿੱਚ ਭਿੱਜਣਾ ਸਹਿਜ ਦੇ ਵਿੱਚ ਤੈਨੂੰ ਲੈ ਜਾਂਦਾ ਵਾ। ਰੱਬੀ ਪਿਆਰ ਤੈਨੂੰ ਸਹਿਜ ਦੇ ਵਿੱਚ ਵਸਾ ਦਿੰਦਾ ਵਾ। ਸਹਿਜੇ ਜਾਗਣ ਸਹਿਜੇ ਸੋਏ, ਸਹਿਜੇ ਹੋਤਾ ਜਾਏ ਸੋ ਹੋਏ। ਸਹਿਜ ਬੈਰਾਗ ਸਹਿਜੇ ਹੀ ਹੱਸਣਾ, ਸਹਿਜੇ ਚੂਪ ਸਹਿਜੇ ਹੀ ਜਪਣਾ। ਸਹਿਜ ਬੈਰਾਗ ਸਹਿਜ ਦਾ ਬੈਰਾਗ, ਸਹਿਜੇ ਹੀ ਹੱਸਣਾ, ਸਹਿਜੇ ਚੂਪ ਸਹਿਜੇ ਹੀ ਜਪਣਾ। Then we come to Sirag Mahla Panjwa. In this Shabd, Guruji tells us came. Guruji talks about the Jeev Istri. Jeev Istri is Shabd ਵਿੱਚ ਨਾ
तिचर वसे सुहेलड़ी जिचर साथी नाल, जा साथी उठी चलिया तातन खाकू राल। मन बैराग पिया दर्शन देखने का चाओ, मन ਦੇ ਵਿੱਚ ਪਿਆਰ ਦੇ ਵਿੱਚ ਭਿੱਜ ਗਿਆ। ਤੇ ਕੀ ਪਿਆਰ ਵਾ ਕਿ ਮੈਨੂੰ ਦਰਸ਼ਨ ਮਿਲ ਜਾਣ। ਤਨ ਸੋ ਤੇਰਾ ਥਾਨ ਰਹਾਓ, ਜਿਚਰ ਵਸੇ ਕੰਤ ਕਰ, ਜਿਉ ਜੋ ਸਭ ਕਾ ਹਾਥ। ਜੋ ਜੋਤ ਨਿਕਲ ਗਈ, ਜਾ ਉੱਠ ਚਲ ਸੀ ਕੰਤੜਾ, ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਪੇਵਕੜੇ ਸੋ ਸੇਵ ਤੂੰ, ਸੋਹਰੜੇ ਸੁਖ ਵਸ। ਗੁਰ ਮਿਲ ਚਾਜੇ ਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਸ਼ਬਨਾ ਸਹੁਰੇ ਵੰਜਨਾ, ਸਭ ਮੁਕਲਾਵਨ ਹਾਰ। ਨਾਨਕ ਤਨ ਸੁਹਾਗਣੀ, ਜਿਨ ਸ਼ੋਹ ਨਾਲ ਪਿਆਰ। ਪਿਆਰ ਦੀ ਖੇਡ ਮਨ ਬੈਰਾਗ ਪਿਆ, ਦਰਸ਼ਨ ਦੇਖਣੇ ਕਾ ਚਾਓ। ਅੰਗ 50 ਹੈ। ਐਂਡ ਬਾਣੀ ਦੇ ਵਿੱਚ ਨਾ ਇਹ ਜਿਹੜਾ I'm only using few shabds to describe, but every anga of Guru Granth Sahib Ji tells us about the need for loving devotion. Love. Love is the base of your prayer. Bani ਵਿੱਚ ਰੰਗ ਵਰਤਿਆ। ਰੰਗ is used to describe love for God. Entire Suhi Rag, ਸਾਰਾ Suhi Rag ਪੜ੍ਹ ਲਓ, ਰੰਗ ਬਾਰੇ ਹੀ ਆ। And you have Majitha Rang, Pakka Rang, Kusamba Rang, Mayaza Rang. You have the word Rata. Rata means to be drenched. Ras, to have the joy of, in your tongue, in your body of reciting His name. Rate, Rate Ishq Khudai, Rang Didar ke. At Ang 831, Bilawal Mela Pehla. Bin Ras Rate Mukt na hoi. And without getting this rasa, without falling in love with godliness and bani, you can never achieve mukti. Without love for the subtle essence of God, there can be no liberation. So it's not just devotion, it has to be loving devotion. Ang 841, Bilawal Menatija. Namrate sada sukh hoi. So drenched with Naam, one is forever in peace. सदा सुख हो। 1090 मारू मेला पहला। गुरु नानक देव जी हुक्म रजाई साख्ती, दरगह सच कबूल। हुक्म रजाई साख्ती, साख्ती इज अ कमांडर, गॉड इज द कमांडर। ਉਹਦੀ ਹੁਕਮ ਦੀ ਰਜ਼ਾ ਦੇ ਵਿੱਚ ਚੱਲਣਾ ਚਾਹੀਦਾ। ਹੁਕਮ ਰਜਾਏ ਸਾਖਤੀ, ਦਰਗਹਿ ਸੱਚ ਕਬੂਲ। ਉਹਦੀ ਦਰਗਾਹ ਦੇ ਵਿੱਚ ਸੱਚ ਕਬੂਲ ਆ। In his law, in his court, only truth is accepted. Sahib Lekha Mangsi, and Vaheguru na is a master. He will ask you to give your accounts. Ki changa kitla, ki mada kitla. He will show an entire film and show you aa kita. वो कड़ी कड़ी का लेखा मांगे। साहिब लेखा मंगसी, दुनिया देखना भूल, तो दुनिया नू वेख के ना, don't be misled by the enticing world. दिल दरवानी जो करे, दरवेसी दिल रास। ते दिल ते दरवानी, जे आपदा दिल ते कोई काबू रखे ना, the one who keeps watch over his heart and keeps it pure is a pure saint, a true saint. दिल दरवानी जो करे, दरवेसी दिल रास। ते किन्ना तेरा प्यार हो रब वास्ते। You can proclaim loudly कि मैं बड़ा रब दा प्यारा हाँ, पर वो रब तेरे अंदर बैठा, उन्होंने पता वा। इश्क मोहब्बत नानका लेखा करते पास। Nanak says the Creator has all accounts of the degree of love and affection you truly have for Him. So you cannot fool God. He knows exactly whether you really love Him or whether you are just pretending. So it's best to do it with a sincere heart. 684, Ang 684, Tanasri Mela Penma. ਗੁਰੂ ਸਾਹਿਬ ਕਹਿੰਦੇ ਨਾ, ਕਿਤੇ ਪ੍ਰਕਾਰ ਨਾ ਟੁੱਟੋ ਪ੍ਰੀਤ। ਕਿਸੇ ਕਾਰਨ ਵੀ, ਕਿਸੇ ਬਹਾਨੇ ਤੇ ਵੀ ਨਾ ਮੇਰੀ ਪ੍ਰੀਤ ਨਾ ਟੁੱਟ ਜਾਵੇ ਵਾਹਿਗੁਰੂ ਨਾਲ। ਦਾਸ ਤੇਰੇ ਕੀ ਨਿਰਮਲ ਰੀਤ ਰਹਾਓ। Your slave lives a virtual life. May my love for you never break.
ਉਹ ਵਾਹਿਗੁਰੂ ਨਾ ਜੀ ਪ੍ਰਾਣ ਮਨ ਤਨ ਤੇ ਪਿਆਰਾ, ਹਉਮੈ ਬੰਦ ਹਰ ਦੇਵਨ ਹਾਰਾ। He is more dear to me than my very soul, my breath of life, my mind and wealth. ਹਉਮੈ ਬੰਦ ਹਰ ਦੇਵਨ ਹਾਰਾ। ਤੇ ਵਾਹਿਗੁਰੂ ਨਾ ਮੇਰੀ ਹਉਮੈ ਦੇ ਵਿੱਚ ਬੰਧਨ, He restrains my ego, ਮੇਰੀ ਹਉਮੈ ਨੂੰ ਰੋਕ ਕੇ ਰੱਖ ਦਿੰਦਾ ਵਾ। ਚਰਨ ਕਮਲ ਸੋ ਲਾਗੀ ਨੇ, ਚਰਨ ਕਮਲ ਸੋ ਲਾਗੋ ਨੇ, ਚਰਨ ਕਮਲ ਬਾਣੀ, ਬਾਣੀ ਦੇ ਨਾਲ ਮੇਰਾ ਪਿਆਰ ਜੁੜ ਗਿਆ। ਨਾਨਕੀ ਬੇਨੰਤੀ ਹੈ, this is my ਬੇਨਤੀ, this is my prayer, may I forever always love and adore your ਬਾਣੀ। 83 ਮਹਿਲਾ ਪੰਜਵਾਂ, 83 ਮਹਿਲਾ ਪਹਿਲਾ, ਅੰਗ 686। ਕੜ ਭਾਂਡੇ ਜਿਨ ਅੰਮ੍ਰਿਤ ਪਾਇਆ, ਘੜ ਕੇ ਨਾ ਜਿਹਨੇ ਭਾਂਡੇ ਦੇ ਵਿੱਚ ਸਰੀਰ ਰੂਪੀ ਮਨ ਦੇ ਭਾਂਡੇ ਦੇ ਵਿੱਚ ਅੰਮ੍ਰਿਤ ਪਾ ਲਿਆ ਨਾ, ਪ੍ਰੇਮ ਭਗਤ ਪ੍ਰਮਨ ਪਤਿਆ, ਪ੍ਰੇਮਾ ਭਗਤੀ ਦੇ ਨਾਲ ਮਨ ਪਤੀ ਜੀ ਜਾਂਦਾ। 796 ਬਿਲਾਵਲ ਮਹਿਲਾ ਤੀਜਾ। ਜਦੋਂ ਰੱਬ ਦੇ ਨਾਲ ਪਿਆਰ ਹੋਵੇ, ਬਾਣੀ ਨਾਲ ਪਿਆਰ ਹੋਵੇ, ਸਤਿਗੁਰੂ ਨਾਲ ਪਿਆਰ ਹੋਵੇ ਨਾ, ਯੂ ਆਰ ਸੇਫ। ਪਰ ਜੇ ਤੇਰਾ ਮਾਇਆ ਦੇ ਨਾਲ ਪਿਆਰ ਪੈ ਜਾਵੇ ਨਾ, ਯੂ ਫਾਈਂਡ ਤੇਰਾ ਮਨ ਜੁੜ ਨਹੀਂ ਸਕਦਾ ਗੁਰੂ ਦੇ ਨਾਲ। ਦੂਜਾ ਭਾਵ ਨਾ ਦੇ ਲਿਵ ਲਾਗਨ, ਦੂਜਾ ਭਾਵ ਮਾਇਆ ਦਾ ਪਿਆਰ ਨਾ ਤੇਰੀ ਲਿਵ ਜੁੜਨ ਨਹੀਂ ਦਿੰਦਾ। ਜਿਨ ਹਰ ਕੇ ਚਰਨ ਵਿਸਾਰੇ, ਜਿਹੜੇ ਕਹਿੰਦੇ ਨਾ ਅਸੀਂ ਸਿਮਰਨ 'ਚ ਬਹਿੰਦੇ ਵਾਹਿਗੁਰੂ ਵਾਹਿਗੁਰੂ ਕਰਦੇ, ਮਨ ਭੱਜ ਜਾਂਦਾ। ਇੱਕ ਤਾਂ ਪੁਰਾਣੇ ਜਿਹੜੇ ਕਰਮ ਹੁੰਦੇ ਨਾ, ਮਤ ਮਲੀਨ ਪ੍ਰਗਟ ਹੋਈ ਜਪ ਨਾਮ ਮੁਰਾਰੀ। ਦੂਜੀ ਗੱਲ ਵਾ ਤੇਰਾ ਮਨ ਬਾਹਲਾ ਦੁਨਿਆਵੀ ਚੀਜ਼ਾਂ ਵਿੱਚ ਫਸਿਆ ਹੋਇਆ ਵਾ। ਜਿਹਨਾਂ ਤੋਂ ਛੁਟਕਾਰਾ ਪਾਊਗਾ ਨਾ, ਫੇਰ ਹੀ ਤੇਰਾ ਪਿਆਰ ਬੱਝੂ ਰੱਬ ਦੇ ਨਾਲ, ਫੇਰ ਹੀ ਤੈਨੂੰ ਅੰਦਰੋਂ ਤੇਰੀ ਲਿਵ ਜੁੜੂਗੀ। ਦੂਜਾ ਭਾਵ ਨਾ ਦੇ ਲਿਵ ਲਾਗਨ ਜਿਨ ਹਰ ਕੇ ਚਰਨ ਵਿਸਾਰੇ। ਬਿਲਾਵਲ ਮਹਿਲਾ ਪੰਜਵਾਂ, ਅੰਗ 807। ਮਨ ਮੇਂ ਸਿੰਚੋ ਹਰ ਹਰ ਨਾਮ। ਸਿੰਚੋ means to irrigate your mind with God's ਨਾਮ। ਅੰਮ੍ਰਿਤ ਅੰਤਿਮ ਕੀਰਤਨ ਹਰ ਗੁਣ ਗਾਮ, ਰਾਤ ਦੇ ਦਿਨ ਉਹਦਾ ਗੁਣ ਗਾਉਣਾ ਵਾ। ਐਸੀ ਪ੍ਰੀਤ ਕਰੋ ਮਨ ਮੇਰੇ, ਪ੍ਰੀਤ ਕਰੋ। ਆਠ ਪੈਰ ਪ੍ਰਭ ਜਾਨੋ ਨਿਰਹਮ, ਕਉ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਤਾਕਾ ਮਨ ਲਾਗ। ਅੰਗ 841 ਬਿਲਾਵਲ ਮਹਿਲਾ ਤੀਜਾ। ਪ੍ਰੇਮ ਭਗਤ ਕਰੇ ਲਿਵ ਲਾਏ, ਜਿਹੜਾ ਪ੍ਰੇਮਾ ਭਗਤੀ ਕਰਦਾ ਨਾ ਲਿਵ ਜੋੜ ਕੇ, ਹਉਮੈ ਮਮਤਾ ਸਭ ਜਲਾਏ। ਜੋ ਤੂੰ ਪ੍ਰੇਮਾ ਭਗਤੀ ਕਰੇਗਾ ਨਾ, as you go into living devotion, loving devotion in your mind, with God, with the Shabd, with Bani, your ego gets eroded. Your ego and self-conceit gets burnt away through the Shabd. अंग 848 बिलावल महला पंजवा। नानक भगत भाव कर दयाल की, जीवन पद पाइए राम। भगत पाओ, प्रेमा भगती करो दयाल प्रभु दी, ते जीवन पद भी तेनों मिल जाएगी। अंग 867 गोंड महला पंजवा। प्रेम भगत जिस आपे दे, जिन्हों प्रेमा भगती बख्शदा ना, फर्स्ट प्रेम आप जोड़ना पैंदा, हौली हौली वो आप बख्शिश करदा। जग में विरले के is a rare person who gets true loving devotion of God as Gur Prasad। 99 अंग 993 मारू महला पहला। गुरु साहब कहते ना, see in Gurbani you will find कि Guru Nanak Dev Ji Paatshah di Bani na, Guru Nanak Dev Ji has got 974 shabds in Gurbani. Guru Amar Das Ji has 907 shabds in Gurbani. And very often Guru Amar Das Ji's Bani is a mirror of Guru Nanak Dev Ji's Bani. At 993 this shabd here, Aini jage neend na sove, so jane jis vedan hove, prem ke kahan lage tan pitar ved ke jane kari jiyo. This shabd is at 993 Maru Mela Pehla. At 1016 Maru Mela Tija, Guru Amar Das Ji has replied this shabd in similar terms also. You know, Amrit Kaba Pari Hove. It's fascinating when you compare how the Gurus have actually spoken to each other through Bani. Te Guru Sahib te kende na Guru Nanak Dev Ji, Aini jage neend na sove, raat din wo jaag penda andro jeev, sonda nahi kite. When I say sonda nahi, maya di neend vich nahi sonda. So jane jis vedan hove,
My body is pierced by the arrow of the God's love. How can any physician cure my pain? जो जाने जिस वेद सो जाने जिस वेदन होवे प्रेम के कान लगे तन पीतर प्रेम दी जड़ी कान में जड़ी चौब हुआ एरो हुआ तीर लगा मेरे प्रेम के कान लगे तन पीतर वैद के जाने कारी जियो 1005 अंग मैला मारू मैला पंजवा अंग 1005 अंधकूप ते काडन हारा प्रेम भगत होवत निस्तारा. So Prema Bhakti Nal, he takes you out of Andhakoop, the blind well of ignorance. He takes you out if you have loving devotion for him. Ango 1148 Parumal Pork Niranjan Sirjanhar, he is your creator. Ji Jant Deve Ahar, Saranu Ofi Roti Pani Danda, Kot Khate Khin Bakshanhar, ਤੇ ਆਪਣੇ ਜਿੰਨੇ ਵੀ ਪਾਪ ਹੁੰਦੇ ਨਾ ਉਹ ਧੋ ਸਕਦਾ ਉਹ ਧੋ ਦਿੰਦਾ ਉਹ ਬਖਸ਼ ਦਿੰਦਾ ਭਗਤ ਪਾਏ ਸਦਾ ਨਿਸਤਾਰ ਜੇ ਪ੍ਰੇਮਾ ਭਗਤੀ ਹੋ ਜਾਵੇ ਨਾ ਜ਼ਰੂਰ ਤੇਰਾ ਨਿਸਤਾਰਾ ਕਰ ਸਕਦਾ 1286 ਅੰਗ 1286 ਮਲਾਰ ਮਹਿਲਾ ਪਹਿਲਾ ਗੁਰ ਕੈ ਸ਼ਬਦ ਸਲਾਹੀਏ ਅੰਤਰ ਪ੍ਰੇਮ ਪਿਆਰ ਗੁਰੂ ਦੇ ਸ਼ਬਦ ਰਾਹੀਂ ਉਹਦੀ ਸਿਫਤ ਸਲਾਹ ਕਰਨੀ ਆ ਅੰਤਰ ਪ੍ਰੇਮ ਪਿਆਰ ਹੋਣਾ ਚਾਹੀਦਾ ਵਿਨ ਪ੍ਰੀਤੀ ਭਗਤ ਨਾ ਹੋਵੀ ਵਿਨ ਸਤਿਗੁਰੂ ਨਾਲ ਲੱਗੇ ਪਿਆਰ ਤੇ ਪ੍ਰੀਤ ਬਿਨਾ ਭਗਤੀ ਹੈ ਨਹੀਂ ਤੇਰੀ ਸੋ ਪ੍ਰੇਮਾ ਭਗਤੀ ਆ ਕਿ ਇਟ ਇਜ਼ ਨਾਟ ਜਸਟ ਭਗਤੀ ਵਿਨ ਪ੍ਰੀਤੀ ਭਗਤ ਨ ਹੋਵੀ ਵਿਨ ਸਤਿਗੁਰ ਨਾਲ ਲੱਗੇ ਪਿਆਰ ਤੇ ਵਿਦਆਊਟ ਦ ਸਤਿਗੁਰੂ ਵਿਦਆਊਟ ਦ ਸ਼ਬਦ ਅੰਦਰੋਂ ਪਿਆਰ ਨਹੀਂ ਵੱਜਦਾ ਰੱਬ ਦੇ ਨਾਲ ਅੰਗ 1360 ਗਾਥਾ ਮਹਿਲਾ ਪੰਜਵਾਂ ਪਦਾ ਨੰਬਰ 17 ਜਤ ਕਥ ਰਮਨੰ ਸਰਨੰ ਸਰਬਤਰ ਜੀ ਨੇ ਤਥ ਲਗਨੰ ਪ੍ਰੇਮ ਨਾਨਕ ਪ੍ਰਸਾਦ ਗੁਰ ਦਰਸ਼ਨ ਜਤ ਕਥ ਰਮਨੰ ਸਰਨੰ ਸਰਬਤਰ ਜੀ ਨੇ ਤਥ ਲਗਨੰ ਪ੍ਰੇਮ ਨਾਨਕ ਪ੍ਰਸਾਦ ਗੁਰ ਦਰਸ਼ਨ ਦ ਲਾਰਡ ਇਜ਼ ਪਰਵੇਡਿੰਗ ਐਵਰੀਵੇਅਰ ਜਤ ਕਥ ਰਮਨੰ ਸਰਨੰ ਸਰਬਤਰ ਜੀ ਨੇ ਸਾਰੇ ਪਾਸੇ ਉਹ ਵਿਆਪਕ ਵਾ ਤੇ ਸਰਨੰ ਸਰਬਤਰ ਜੀ ਨੇ ਹੀ ਗਿਵ ਸੈਂਚੁਰੀ ਟੂ ਆਲ ਬੀਇੰਗ ਸਾਰਿਆਂ ਨੂੰ ਸ਼ਰਨ ਬਖਸ਼ਦਾ Tat Lagnang Prem Nanak. The mind is touched by his love, O Nanak. Prasad Gur Dasne. By the Guru's grace, you can be blessed with his vision by his darshan. Actually, I've got, I think I'll continue now. There is you see, at the end of Guru Granth Sahib Ji, you should know the structure of Sri Guru Granth Sahib Ji. After the Ragandi Bani, after Jajavanti Raga, then you come across Seskriti Slok, then you come across Gatha, you come across Pune, and the final Bani is by Guru Arjan Dev Ji, is known as Chau Bole. Chau Bole is a thesis on love, on Prema Bhakti by Guru Arjan Dev Ji. And then comes the Sloka di Bani, Slok Bhakt Kabir Ji ke, Slok Sheikh Preet Ji ke. Then you come to Sonya di Bani, and then Slok Varadevati, then Slok Melanoma, Ragmala, and it concludes. So Chau Bole, Guruji tells us that love for God is priceless. See, Guruji in the first pada tells us about Ravan. Ravan was a Dant and Rakshasiga. He was a Dant, and he asked for a boon from Shivaji. He wanted to live for 5 million years. The Guruji gives an example. ਉਹਦੇ 10 ਸਿਰ ਹੁੰਦੇ ਸੀਗੇ because he wanted to get a boon, he started cutting off his head. And he had lots of money, but he couldn't buy the boon. He had to actually sacrifice his heads before he could get the boon. So Guruji gives us that example. Samman jo is prem ki dam kyo hoti saat, Ravan hote so rank ne jinsir dine kaat.
Guru Ji is addressing 4 persons in this Bani. Samman. Oh Samman, if one could buy love with money, Ravan was not a pauper, but he had to offer his head to Shiva to get his boon. So money can never buy you any grace of God. Love has to come with sincerity from inside. Rabbi ਪਿਆਰ ਅੰਦਰੋਂ ਦਿਲ ਤੋਂ ਹੋਣਾ ਚਾਹੀਦਾ ਵਾ. ਪਾਣੀ ਦੇ ਪੈਸੇ ਦੇ ਨਾਲ ਨਹੀਂ ਆਪਾਂ ਰੱਬ ਨੂੰ ਖਰੀਦ ਸਕਦੇ ਉਹਦੇ ਪਿਆਰ ਨੂੰ. ਦੂਜਾ ਪਦਾ ਪ੍ਰੀਤ ਪ੍ਰੇਮ ਤਨ ਖਚਰਿਆ ਵਿੱਚ ਨਰਾਈ ਹੋਤ ਚਰਨ ਕਮਲ ਮਨ ਭੇਦਿਓ ਬੂਝਨ ਸੁਤ ਸੰਜੋਗ. ਗੁਰੂ ਸਾਹਿਬ ਕਹਿੰਦੇ ਪ੍ਰੀਤ ਪ੍ਰੇਮ ਤਨ ਖਚਰਿਆ. ਮਾਈ ਬੋਡੀ ਇਜ਼ ਡ੍ਰੈਂਚਡ ਵਿਦ ਲਵ ਐਂਡ ਅਫੈਕਸ਼ਨ ਫॉर ਗॉड. ਮੇਰਾ ਸਰੀਰ ਨਾ ਉਹਦੇ ਪਿਆਰ ਦੇ ਵਿੱਚ ਭਿੱਜ ਗਿਆ. ਵਿੱਚ ਨ ਰਾਈ ਹੋਤ. ਰਾਈ ਜਿਨਾ ਦਾਣਾ ਵੀ ਨਾ ਮੇਰੇ ਵਿੱਚ ਹੁਣ ਦੂਰੀ ਹੈ ਨਹੀਂ ਰੱਬ ਤੋਂ. There is not even a sesame seed or distance between me and God. Nothing separates me and my love for God. ਚਰਨ ਕਮਲ ਮਨ ਭੇਜਿਓ. ਚਰਨ ਕਮਲ ਬਾਣੀ. ਬਾਣੀ ਦੇ ਨਾਲ ਮੇਰਾ ਮਨ ਭਿੱਜ ਗਿਆ, ਵਿੰਨਿਆ ਗਿਆ. ਬੂਝਨ ਸੁਤ ਸੰਜੋਗ. And my consciousness is attuned to Him. And the third pada Guruji talks about love. Sagar, Mer, Udyan, Bankhand, Navkhand, Ban, Navkhand Vasudha Param, Musan Prem Piram Ke Ganu Ekarkram. He says, I would cross the oceans, mountains, wilderness, forests, and the 9 regions of the earth, O Musan, for the love of my beloved Lord. मैं सारे दूरियां मैं ਲੰਘਣ ਨੂੰ ਤਿਆਰ ਹਾਂ. ਮੈਨੂੰ ਰੱਬ ਦੇ ਦਰਸ਼ਨ ਹੋਣ ਤਾਂ ਸਹੀ. ਇਹ ਪਿਆਰ ਦੇ ਵਿੱਚ ਮੈਂ ਸਾਰੀ ਦੂਰੀਆਂ ਮੈਂ ਲੰਘਣ ਨੂੰ ਤਿਆਰ ਹਾਂ. ਸੋ ਰੱਬੀ ਪਿਆਰ ਦੀ ਗੱਲ ਵਾ. In the 4th pada, Guruji tells us, Musan maskar prem ki rahi jo ambar chhaye. Musan maskar prem ki rahi jo ambar chhaye. The Lord's light is spread across the sky. ਇੱਥੇ ਅਸਲ ਦੇ ਵਿੱਚ ਮਨ ਦੇ 10ਵੇਂ ਦੁਆਰ ਦੀ ਗੱਲ ਹੋ ਰਹੀ ਆ. ਰੱਬ ਦੀ ਜੋਤ ਮੇਰੇ 10ਵੇਂ ਦੁਆਰ ਦੇ ਵਿੱਚ ਪ੍ਰਕਾਸ਼ ਹੋ ਰਹੀ ਆ. ਮੂਸਨ ਮਸਕਰ ਪ੍ਰੇਮ ਕੀ ਰਹੀ ਜੋ ਅੰਬਰ ਛਾਏ. ਬੀਂਦੇ ਬਾਂਦੇ ਕਮਲ ਮੇ ਭਵ ਰਹੇ ਲਪਟਾਏ. ਆਈ ਐਮ ਐਨਟਰਾਂਸ ਬਾਈ ਹਿਸ ਵਿਸ਼ਨ. ਉਹਦੀ ਜੋਤ ਵੇਖ ਕੇ ਮੈਂ ਨਿਹਾਲ ਹੋ ਗਿਆ. And I cling to him like the bumblebee caught in the lotus flower. In the 5th pada, Guruji says, Jab tab sanjam hark sukh maan maith ar garb, Musan nimka prem par var var deon sarb. Jab tab sanjam hark sukh maan maith ar garb, सारा मेरा जप तप संजम, सारियां खुशियां मान महत गर्भ हंकार मेरा सब कुछ. All my chanting, my meditation, my disciplines, my pleasures and peace, my honor, my greatness, my pride, I will give it up in an instant if I could get a moment of my Lord's love. मूसा निमखक प्रेम पर वार वार दें सर्ब. मैं सब कुछ देने को तैयार हूँ. In the 6th pada, Guruji tells us, मूसन मर्म न जानिए मर्त हित संसार. मूसन ਇਹ ਦੁਨੀਆ ਨਾ ਉਹ ਵਾਹਿਗੁਰੂ ਦਾ ਮਰਮ ਉਹਦਾ ਭੇਦ ਨਹੀਂ ਜਾਣਦੀ. ਐਵੇਂ ਮਰਦੀ ਫਿਰਦੀ ਆ ਇਹ ਸੰਸਾਰ ਇਹ ਦੁਨੀਆ. ਪ੍ਰੇਮ ਪਿਰ ਨਾ ਭੇਦਿਓ ਉਰਜੋ ਮਿਤ ਵਿਵਹਾਰ. ਪ੍ਰੇਮਾ ਭਗਤੀ ਦੇ ਵਿੱਚ ਆਪਦੇ ਆਪ ਨੂੰ ਵਹਿੰਦੇ ਨਹੀਂ ਗਏ. ਇਹ ਮਿੱਥੇ ਜਿਹੜੇ ਮਾਇਆ ਦੀਆਂ ਚੀਜ਼ਾਂ ਵਾ ਉਹਨਾਂ ਦੇ ਵਿੱਚ ਇਸੇ ਵਿਹਾਰਾਂ ਦੇ ਵਿੱਚ ਉਹ ਫਸੇ ਹੋਇਆ. In the 7th pada, Guruji tells us, ਕਬ ਤਬ ਜਬ ਜਾ ਰਹੀ ਹੈ ਬਿਸਤ ਪ੍ਰੇਮ ਵਿਹਾਲ. ਜਦੋਂ ਕਿਸੇ ਦਾ ਘਰ ਤੇ ਘਰਦਾਰ ਜੇ ਸੜ ਜਾਵੇ ਨਾ, ਉਹਦੀ ਕੋਈ ਜਾਇਦਾਦ ਕੋਈ ਜ਼ਮੀਨ ਦੇ ਵਿੱਚ ਕੋਈ ਨੁਕਸਾਨ ਪੈਦਾ ਹੋ ਜਾਵੇ, ਉਹਦੇ ਘਰ ਦੀਆਂ ਚੀਜ਼ਾਂ ਸੜ ਜਾਣ, ਅੱਗ ਲੱਗ ਜਾਵੇ, ਅਤੇ ਉਹਨੂੰ ਬੜਾ ਸੋਗ ਹੁੰਦਾ, ਦੁੱਖ ਹੁੰਦਾ ਕਿ ਮੇਰੀ ਚੀਜ਼ਾਂ ਮੈਨੂੰ ਬੜਾ ਘਾਟਾ ਪੈ ਗਿਆ. ਕਬ ਤਬ ਜਬ ਜਾ ਰਹੀ ਹੈ ਬਿਸਤ ਪ੍ਰੇਮ ਵਿਹਾਲ. ਉਹਦਾ ਪ੍ਰੇਮ ਹੁੰਦਾ ਉਹ ਚੀਜ਼ਾਂ ਦੇ ਨਾਲ ਬੜਾ ਬਿਹਾਲ ਹੋ ਜਾਂਦਾ ਕਿ ਮੈਨੂੰ ਬੜਾ ਘਾਟਾ ਪੈ ਗਿਆ. ਪਰ ਗੁਰੂ ਜੀ ਕਹਿੰਦੇ ਮੂਸਨ ਤਭੀ ਮੂਸੀਏ ਕਿ ਮੂਸਨ
They will only suffer true loss if they forget the merciful Lord. ਬਿਸ਼ਤ ਪੁਰਖ ਦਿਆਲ, ਚੀਜ਼ਾਂ ਚਲੇ ਗਈਆਂ ਤਾਂ ਕੋਈ ਨਹੀਂ ਗਿਆ, ਪਰ ਜੇ ਤੂੰ ਰੱਬ ਦਾ ਪਿਆਰ ਤੇਥੋਂ ਭੁੱਲ ਗਿਆ ਫਿਰ ਤੂੰ ਅਸਲ ਘਾਟੇ ਵਿੱਚ ਪੈ ਗਿਆ। In the 8th pada, Guruji says, जाको प्रेम सुहाव है चरण चित मन माए, नान बिरही ब्रह्म के आन कथू जाए। ਜਿਹਨੂੰ ਰੱਬ ਦਾ ਪ੍ਰੇਮ ਦਾ, ਰੱਬ ਦੇ ਪ੍ਰੇਮ ਦਾ ਰਸ ਮਿਲ ਗਿਆ ਨਾ, ਜਾ ਕੋ ਪ੍ਰੇਮ ਸੁਹਾਵ ਹੈ ਚਰਨ ਚਿਤ ਮਨ ਮਾ, ਤੇ ਮਨ ਦੇ ਵਿੱਚ ਉਹਦੇ ਬਾਣੀ ਉਹਨੂੰ ਯਾਦ ਕਰਦਾ ਬਾਣੀ ਰਾਹੀਂ, ਨਾਨ ਬਿਰਹੀ ਬ੍ਰਹਮ ਕੇ ਆਨ ਕਥੂ ਜਾਏ। ਜਿਹੜੇ ਬ੍ਰਹਮ ਦੇ ਬਿਰਹੀ ਨਾ, ਉਹ ਹੋਰ ਕਿਤੇ ਨਹੀਂ ਜਾਂਦੇ, ਦੇ ਵਿਲ ਨੈਵਰ ਗੋ ਐਨੀਵੇਅਰ ਐਲਸ। ਉਹਨੂੰ ਰੱਬ ਦਾ ਇੱਕ ਵਾਰੀ ਪਿਆਰ ਇਸ਼ਕ ਲੱਗ ਗਿਆ ਨਾ, ਕਿਤੇ ਨਹੀਂ ਜਾਂਦੇ। In the 9th pada, Guruji says, ਲੱਕ ਕਾਟੀ ਚੌਕਣ ਚੰਚਲ ਬੀਤ ਪਿਹਾਲ, ਨੀਚ ਕੀਚ ਨਿਮਰਤ ਕਰਨੀ ਕਮਲ ਜਮਾਲ। ਇਹ ਪ੍ਰੇਮਾ ਭਗਤੀ ਦੇ ਵਿੱਚ ਨਾ ਨਿਮਰਤਾ ਬੜੀ ਜ਼ਰੂਰੀ ਆ। Guruji says, climbing through thousands of steep hillsides and in ego, the mind becomes very fickle and miserable. But ਉਹ ਜਮਾਲ, ਜਿਹੜੀ ਨਿਮਰਤਾ ਵਾਲੀ ਜਿਹੜੀ ਮਿੱਟੀ ਹੁੰਦੀ ਨਾ, ਬੜੀ ਨੀਚ ਕੀਚ ਹੁੰਦੀ ਆ। Look at the humble mud. It gives birth to a beautiful lotus flower. So ਨੀਚ ਕੀ ਨਿਮਰਤ ਕਰਨੀ, ਕਰਨੀ means ਬਹੁਤ ਨਿਮਰਤਾ ਵਿੱਚ ਕਰਨੀ ਕਮਲ ਜਮਾਲ। In the 10th pada, Guru says, ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ। ਮੇਰਾ ਵਾਹਿਗੁਰੂ ਨਾ ਕਿੰਨਾ ਸੋਹਣਾ ਮੈਨੂੰ ਲੱਗਦਾ, ਉਹਦੀ ਜੋਤ ਦੇ ਵਿੱਚ ਮੈਨੂੰ ਦਿਸਦਾ ਕਿ my Lord has lotus eyes, he is of beautiful color and his face is beautifully adorned. Moosan magan maram ਸਿਓ ਖੰਡ ਖੰਡ ਕਰ ਹਾਰ। ਉਹਦੇ ਮਗਨ ਤੋਂ, ਉਹਦੇ ਮਰਮ ਤੋਂ ਮੈਂ ਮਗਨ ਹੋ ਗਿਆ। I'm enthralled by his mystery. ਖੰਡ ਖੰਡ ਕਰ ਹਾਰ। I break away my necklace into bits because I don't want to have that distance between me and my beloved. ਮਗਨ ਪਿਓ ਪਰ ਪ੍ਰੇਮ ਸੋ ਸੂਦਨ ਸਿਮਰਤ ਅੰਗ। ਮੈਂ ਉਹਦੇ ਪਿਆਰ ਦੇ ਵਿੱਚ ਨਾ ਮਗਨ ਹੋ ਗਿਆ, ਮਸਤ ਹੋ ਗਿਆ। I'm intoxicated with the love of my husband Lord. Sudana Simrat Ang, remembering him in meditation. I'm not even conscious of my own body anymore. Parkte pe sab lo mein Nanak adam patang. And Nanak is a lowly moth at his flame. Like a moth, I sacrifice myself at his flame, at his jyot, and the Lord reveals his glory throughout the world. So ਇਹ ਪ੍ਰੇਮ ਭਗਤੀ ਬਾਰੇ ਮੈਂ ਜਿਹੜੇ ਸ਼ਬਦ ਸਾਂਝ ਕਰ ਰਿਹਾ ਹਾਂ, I am coming to the end of my ਵਿਆਖਿਆ tonight. See, in Amritsar Sahib, no, there's a Gurdwara known as Gurdwara Pipli Sahib. Gurdwara Pipli Sahib, no? ਜਦੋਂ ਭਾਈ ਗੁਰਦਾਸ ਜੀ came to ਹਰਮੰਦਰ ਸਾਹਿਬ, ਤੇ ਜਦੋਂ ਲੰਗਰ ਖਾਣ ਛਕਣ ਲੱਗਾ ਨਾ ਭਾਈ ਸਾਹਿਬ, he found ਕਿ ਮਿੱਸੀਆਂ ਰੋਟੀਆਂ, stale bread was being given in the langar. So ਭਾਈ ਸਾਹਿਬ ਉਹਨਾਂ ਨੂੰ ਬੜਾ ਦੁੱਖ ਲੱਗਾ, ਤੇ ਮਾਤਾ ਗੰਗਾ ਕੋਲੇ ਗਏ ਤੇ ਕਹਿੰਦੇ ਕਿ ਮਾਤਾ ਜੀ, ਗੁਰੂ ਘਰ ਦੀ ਹਾਲਤ ਦੇ ਵਿੱਚ ਇਹ ਮਿੱਸੀਆਂ ਰੋਟੀਆਂ ਵਰਤਦੀਆਂ। ਤੇ ਮਾਤਾ ਗੰਗਾ ਐਕਸਪਲੇਨ ਕਿ ਪ੍ਰਿਥੀ ਚੰਦ ਨਾ, ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਵਾ, ਉਹਨਾਂ ਨੂੰ ਰਾਹ ਦੇ ਵਿੱਚ ਨਾ ਰੋਕ ਲੈਂਦਾ ਵਾ, ਤੇ ਜਿਹੜੇ ਗੁਰੂ ਘਰ ਦੀ ਸੇਵਾ ਵਿੱਚ ਸੰਗਤਾਂ ਆਉਂਦੀਆਂ ਮੁਲਤਾਨ ਤੋਂ ਤੇ ਹੋਰ ਦੂਰੋਂ ਦਰਾਡਿਓਂ ਆਉਂਦੀਆਂ ਵਾ, ਉਸ ਸੰਗਤਾਂ ਨੂੰ ਕਹਿੰਦਾ ਕਿ ਮੈਂ ਵੀ ਗੁਰੂ ਘਰ ਦੀ ਅੰਸ ਬੰਸ ਹਾਂ, ਤੁਸੀਂ ਜਿਹੜਾ ਚੜਾਵਾ ਦੇਣਾ ਤੁਸੀਂ ਮੈਨੂੰ ਇੱਥੋਂ ਦੇ ਦਿਓ, ਤੇ ਲੰਗਰ ਹਰਿਮੰਦਰ ਸਾਹਿਬ ਦੇ ਜਾ ਕੇ ਛਕ ਲਿਓ। ਤੇ ਉਹ ਸੰਗਤਾਂ ਆਉਂਦੀਆਂ ਤੇ ਜੋ ਸਾਡੇ ਕੋਲੋਂ ਹੁੰਦਾ ਲੰਗਰ ਦੇ ਵਿੱਚ ਅਸੀਂ ਵਰਤਾ ਦਿੰਦੇ ਹਾਂ।
So Bhai Sahib got very upset with that. And he went to the area now where there's a Gurdwara there, Pipli Sahib. तो उसे जाके भाई साहब ने ना ਜਿਹੜੇ ਸੰਗਤਾਂ ਹੀ ਵਾਸ ਵੈਰੀ ਵੈਲ ਨੋਨ ਭਾਈ ਗੁਰਦਾਸ ਜੀ ਅਤੇ ਸੰਗਤਾਂ ਨੂੰ ਕਹਿੰਦੇ ਕਿ ਇਹ ਜਿਹੜੇ ਪ੍ਰਿਥੀ ਚੰਦ ਅਤੇ ਹੋਰ ਜਿਹੜੇ ਇਹਦੇ ਚੇਲੇ ਰੱਖੇ ਹੋਏ ਨਾ ਇਹ ਧੋਖਾ ਕਰ ਰਹੇ ਸੰਗਤਾਂ ਦੇ ਨਾਲ ਅਤੇ ਸੰਗਤਾਂ ਨੂੰ ਪਤਾ ਸੀ ਭਾਈ ਗੁਰਦਾਸ ਬਾਰੇ ਅਤੇ ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਵੀ ਤੁਸੀਂ ਚੜਾਵਾ ਕਰਨਾ ਨਾ ਗੁਰੂ ਘਰ ਨੂੰ ਨਾ ਭੇਟਾ ਕਰਨੀ ਆ ਉਸ ਨੂੰ ਮੱਥਾ ਟੇਕਣਾ ਵਾ ਤੁਸੀਂ ਮੇਰੇ ਕੋਲ ਦੇ ਦਿਓ ਅਤੇ ਮੈਂ ਜ਼ਰੂਰ ਗੁਰੂ ਘਰ ਨੂੰ ਪਹੁੰਚਾ ਦੂੰਗਾ ਤੋ ਸੰਗਤਾਂ they gave a lot of whatever contribution they wanted to with love ਅਤੇ ਭਾਈ ਗੁਰਦਾਸ ਨੇ ਪ੍ਰਵਾਨ ਕੀਤੇ ਅਤੇ ਇਕੱਠੀਆਂ ਕੀਤੀਆਂ ਸਾਰੀਆਂ ਚੀਜ਼ਾਂ ਅਤੇ ਪਦਾਰਥ ਅਤੇ ਪੈਸੇ ਅਤੇ ਭਾਈ ਸਾਹਿਬ went to ਹਰਿਮੰਦਰ ਸਾਹਿਬ and told ਗੁਰੂ ਅਰਜਨ ਦੇਵ ਜੀ ਕਿ ਗੁਰੂ ਜੀ ਸਾਡੇ ਨਾਲ ਆਓ ਮੈਂ ਤੁਹਾਨੂੰ ਵਿਖਾਉਣਾ ਕਿ ਕਿੰਨੇ ਪਦਾਰਥ ਮੈਂ ਤਿਆਰ ਕੀਤੇ ਹੋਏ ਆ ਅਤੇ ਸੰਗਤਾਂ ਕੋਲੋਂ ਜੋ ਵੀ ਭੇਟਾ ਵਾ ਮੈਂ ਖੁਸਨ ਨਹੀਂ ਦਿੱਤੀ ਮੈਂ ਤਿਆਰ ਕੀਤੀ ਹੋਈ ਸੋ ਗੁਰੂ ਸਾਹਿਬ ਗਏ ਪਰ ਗੁਰੂ ਸਾਹਿਬ ਅਡੋਲ ਅਤੇ ਗੁਰੂ ਸਾਹਿਬ ਗਏ ਅਤੇ ਗੁਰੂ ਸਾਹਿਬ ਵੇਖ ਕੇ ਨਾ ਭਾਈ ਗੁਰਦਾਸ ਜੀ ਨੂੰ ਕਹਿੰਦੇ ਗੁਰੂ ਸਾਹਿਬਾਂ ਨੇ ਦੋ ਸ਼ਬਦ ਉਸ ਸਮੇਂ ਉਚਾਰਨ ਕੀਤੇ ਇੱਕ ਸ਼ਬਦ ਆਪਾਂ ਰੋਜ਼ ਹੀ ਆਪਾਂ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ Why must you have this anxiety about food? He will always provide for you. काहे रे मन चित्ते उदम जा आर हर जो परया सैल पत्थर में जंत उपाय ता करे जो आगे करते रहे मेरे माधो जी सत्संग मिले सो तरया गुर प्रसाद परमपद पाया सुखे काश शरण रहा This food is always provided for everyone by the Lord. जनन पिता लोक सुधवंता कोई ना किसकी तरया श्री श्री संभाए ठाकुर काहे मन पौ करया उड़े उड़ावे सै को सांतिस पाछे बचे शरिया तिन कवन खिलावे कवन चुगावे मन में सिमरन करया मन में सिमरन कर उन्हें याद रख जरूर तेरा हाथ तेन पहुँचाऊगा मन में सिमरन करया सब निदान दस असिदान ठाकुर कल तल तरया जन नानक बल बल सद बल जाए तेरा अंत ना पार हो रहा And then, of course, Bhai Gurdas ji was stunned. And ਕਹਿੰਦੇ ਮਹਾਰਾਜ ਇੰਨੀ ਅਡੋਲਤਾ ਇੰਨਾ ਵਿਸ਼ਵਾਸ ਇੰਨਾ ਪਿਆਰ ਐਂਡ ਗੁਰੂ ਸਾਹਿਬਾਂ ਨੇ ਇਹ ਸ਼ਬਦ ਉਚਾਰਨ ਕੀਤਾ ਐਟ ਅੰਗ 1306 ਕਾਂਡਾ ਮਹਿਲਾ ਪਿੰਮਾ ਵਾਰ ਵਾਰੋ ਅਣਕ ਡਾਰੋ Sukh pre suhag palk raat. Countless times I am a sacrifice to the joyous moments on that night when I am united with my beloved. Varo varo ankadaro sukh pre suhag palk raat. Palk vaste vi main aapde Prabhu de naal mil jawa na. I sacrifice everything. I'm talking about ਰੱਬੀ ਪਿਆਰ ਆ ਅਤੇ ਗੁਰੂ ਦਾ ਪਿਆਰ ਕਿੰਨਾ ਕਣਕ ਮੰਦਰ ਭਾਟ ਸੇ ਸਖੀ ਮੋਇ ਨਾਇਨ ਚੋ ਤਾਤ ਕਣਕ ਸੋਨਾ ਮੰਦਰ ਵੱਡੇ ਵੱਡੇ ਘਰ ਭਾਟ ਰੇਸ਼ਮੀ ਕੱਪੜੇ ਸੇਜ ਮੰਜੇ ਸਖੀ ਮੋਇ ਨਾਇਨ ਚੋ ਤਾਤ ਮੈਂਸ਼ਨਸ ਆਫ ਗੋਲਡ ਬੈਡਸ ਵਿਦ ਸਿਲਕ ਸ਼ੀਟਸ ਉਹ ਸਿਸਟਰ ਹੈਵ ਨੋ ਲਵ ਫॉर ਦਿਸ ਮੁਕਤ ਲਾਲ ਅਣਕ ਭੋਗ ਬਿਨ ਨਾਮ ਨਾਨਕ ਹਾਥ pearls, jewels, countless pleasures without naam, all these are useless and destructive. And Guru Sahib ਕਹਿੰਦੇ ਨਾ ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰਸੰਗ ਸੁਖ ਬਿਹਾਤ ਮੈਨੂੰ ਰੁੱਖਾ ਭੋਜਨ ਮਿਲ ਜਾਵੇ ਅਸੀਂ ਮਿੱਸੀਆਂ ਰੋਟੀਆਂ ਖਾਣੇ ਉੱਥੇ ਰੁੱਖੋ ਭੋਜਨ ਭੂਮ ਸੈਨ ਪੁੰਜੇ ਮੈਨੂੰ ਸੌਣਾ ਪੈ ਜਾਵੇ ਧਰਤੀ 'ਤੇ ਭਾਵੇਂ ਮੈਨੂੰ ਕੋਈ ਗਦੇਲਾ ਨਾ ਮਿਲੇ ਕੋਈ ਨਹੀਂ ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰਸੰਗ ਸੁਖ ਬਿਹਾਤ
जिन्ना चिर मेरा प्रभु मेरे नाल होवे ना, मैं खुश हो के मेरी रात लंघदी आ, मेरी उम्र लंघदी आ. Even with only dry bread and a bare earth to sleep on, my life passes in peace and joy so long as my beloved is with me. A little bit more, Sangat ji. Now, we have now, ਜਿਹੜੇ ਗੁਰਮੁਖ ਹੁੰਦੇ ਨਾ, ਗੁਰੂ ਰਾਮਦਾਸ ਜੀ ਪਾਤਸ਼ਾਹ in ਵਾਰਾਂ ਤੇ ਵਧੀਕ, starting from slok number 7 to slok number 13, tells us, ਜਿਨ੍ਹਾਂ ਪੀਰੀ ਪਿਆਰ ਬਿਨ ਦਰਸ਼ਨ ਕਿਉਂ ਤ੍ਰਿਪਤੀ ਹੈ. ਗੁਰਮੁਖਾਂ ਦੀ ਪ੍ਰੀਤ ਨਾ, ਜਿਨ੍ਹਾਂ ਵਿੱਚ ਪਿਆਰ ਹੋਵੇ ਨਾ, ਉਹ ਦਰਸ਼ਨਾਂ ਬਿਨਾ ਉਹ ਬੜੇ ਵਿਆਕੁਲ ਰਹਿੰਦੇ ਆ. ਨਾਨਕ ਮਿਲੇ ਸੁਭਾਏ ਗੁਰਮੁਖ ਇਹ ਮਨ ਰਹੱਸਿਆ. ਸ਼ਲੋਕ ਨੰਬਰ 8, ਜਿਨ੍ਹਾਂ ਪੀਰੀ ਪਿਆਰ ਕਿਉਂ ਜੀਵਨ ਪੀਰ ਬਾਹਰੇ, ਜਾ ਸੋ ਦੇਖਣ ਆਪਣਾ ਨਾਨ ਥੀਵਨ ਪੀ ਹਰੇ. ਸ਼ਲੋਕ ਨੰਬਰ 9, ਜਿਨ੍ਹਾਂ ਗੁਰਮੁਖ ਅੰਦਰ ਨੇ ਤੈ ਪ੍ਰੀਤਮ ਸੱਚੇ ਲਾਇਆ, ਰਾਤੀ ਅਤੇ ਡੇ ਨਾਨਕ ਪ੍ਰੇਮ ਸਮਾਇਆ. ਸ਼ਲੋਕ ਨੰਬਰ 10, ਉਹ ਗੁਰਮੁਖ ਸੱਚੀ ਆਸ਼ਕੀ, ਗੁਰਮੁਖ ਨਾ ਸੱਚੇ ਰੱਬ ਦੇ ਆਸ਼ਕ ਹੁੰਦੇ ਆ. ਜਿਤ ਪ੍ਰੀਤਮ ਸੱਚ ਪਾਈ, ਜਿਤ ਪ੍ਰੀਤਮ ਸੱਚਾ ਪਾਈਏ, ਅਨਦਿਨ ਰਹੇ ਆਨੰਦ ਨਾਨਕ ਸਹਿਜ ਸਮਾਈਏ. ਸ਼ਲੋਕ ਨੰਬਰ 11, ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਏ, ਕਬੂ ਨਾ ਹੋਵੇ ਪੰਗ ਨਾਨਕ ਹਰ ਗੁਣ ਗਾਈਏ. ਸ਼ਲੋਕ ਨੰਬਰ 13, ਜਿਨ੍ਹਾਂ ਅੰਦਰ ਸੱਚਾ ਨੇ ਕਿਉਂ ਪ੍ਰੀਤਮ ਕਿਉਂ ਜੀਵਨ ਪੀਰੀ ਵੀ ਹੋਣੀਆਂ, ਗੁਰੂ ਮਿਲੇ ਆਪ ਨਾਨਕ ਚਿਰੀ ਵੀ ਛੁਨੀਆਂ. ਸ਼ਲੋਕ ਨੰਬਰ 13, ਜਿਨ੍ਹਾਂ ਕੋ ਪ੍ਰੇਮ ਪਿਆਰ ਤੋ ਆਪੇ ਲਾਇਆ ਕਰਮ ਕਰ, ਨਾਨਕ ਲਿਓ ਮਿਲਾਏ ਮੈਂ ਜਾਚਕ ਦੀਜੈ ਨਾਮ ਹਰ. जिनको प्रेम प्यार तो आपे लाया कर्म कर, नानक लियो मिलाए मैं जाचक तीजै नाम हर. I conclude this by quoting what Japji Sahib Ji tells us about Prem Pyar. This is the core Bani in Sikhism. It's very important. Body number 4, Guruji tells us the necessity for Prema Bhakti. Sacha Sahib, ਉਹ ਮਾਲਿਕ ਨਾ ਸੱਚਾ ਵਾ, ਸਾਚ ਨਾਏ ਉਹਦਾ ਨਾਮ ਵੀ ਸੱਚਾ ਵਾ, ਭਾਖਿਆ ਪਾਓ ਅਪਾਰ. True is the master, he is eternal, true and eternal is his name. Speak his name with infinite love, ਭਾਖਿਆ ਪਾਓ ਅਪਾਰ. Point number 5, ਗਾਵੀਏ ਸੁਣੀਏ ਮਨ ਰੱਖੀਏ ਭਾਵ. ਮਨ ਦੇ ਵਿੱਚ ਪਿਆਰ ਰੱਖਣਾ ਚਾਹੀਦਾ ਜਦੋਂ ਉਹਦਾ ਨਾਮ ਜਪਣਾ ਤੇ ਸੁਣਨਾ. ਦੁੱਖ ਪਰ ਹਰ ਸੁੱਖ ਕਰ ਲੈ ਜਾਏ. Sing and listen to his name with love in your mind. Your pains will be sent away and you will be taken to your home of eternal peace. ਗਾਵੀਏ ਸੁਣੀਏ ਮਨ ਰੱਖੀਏ ਭਾਵ, ਦੁੱਖ ਪਰ ਹਰ ਸੁੱਖ ਕਰ ਲੈ ਜਾਏ. ਐਂਡ ਜਿਹੜੇ ਰੱਬ ਨੂੰ ਪਹੁੰਚਣ ਵਾਸਤੇ ਯਤਨ ਕਰਦੇ ਨਾ, ਅਸੰਖ ਜਪ ਅਸੰਖ ਭਾਵ, ਅਨੇਕਾਂ ਹੀ ਪਿਆਰ ਦੇ ਨਾਲ ਉਹਦੇ ਨਾਲ ਯਤਨ ਕਰਦੇ ਉਹਨੂੰ ਮਿਲਣ ਵਾਸਤੇ. ਅਸੰਖ ਪੂਜਾ ਅਸੰਖ ਤਪਤਾਓ. ਦੈਟਸ ਇਨ ਪੌੜੀ ਨੰਬਰ 17. ਪੌੜੀ ਨੰਬਰ 20, ਪਰਿਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੇਂ ਕੈ ਰੰਗ. ਨਾਮ ਦੇ ਪਿਆਰ ਦੇ ਨਾਲ ਹੀ ਮਤ ਧੋਤੀ ਜਾਂਦੀ ਹੈ. ਤੋ ਪਿਆਰ ਦੀ ਬੜੀ ਜ਼ਰੂਰਤ ਆ. ਪੌੜੀ ਨੰਬਰ 21, ਸੁਣਿਆ ਮੰਨਿਆ ਮਨ ਕੀਤਾ ਭਾਓ. ਅਗੇਨ ਭਾਓ. ਅੰਤਰਗਤ ਤੀਸ ਮਲ ਨਾ. ਜੇ ਪਿਆਰ ਹੋਵੇ ਤੂੰ ਅੰਦਰੋਂ ਆਪਦੇ ਆਪ ਨੂੰ ਧੋ ਸਕਦਾ. ਪੌੜੀ ਨੰਬਰ 21, ਸੁਸਤ ਆਤ ਬਾਣੀ ਬਰਮਾਓ. Now the word Brahmao, the translation is on the internet is wrong. It is the Bani of Brahma, which is wrong. Brahmao comes from the word Brahmao. Brahm is God. Brahmao means ਜਿਹੜੀ ਬਾਣੀ ਬ੍ਰਹਮ ਤੋਂ ਆਈ ਆ, ਧੁਰ ਤੋਂ ਆਈ ਆ, ਵਾਹਿਗੁਰੂ ਤੋਂ ਆਈ ਆ. ਧੁਰ ਕੀ ਬਾਣੀ, ਨਾ ਬ੍ਰਹਮਾ ਤੋਂ ਆਈ. ਬ੍ਰਹਮਾ ਇਜ਼ ਅ ਦੇਵਤਾ, ਅਤੇ ਉਹਦੇ ਬਾਰੇ ਤਾਂ ਗੁਰੂ ਸਾਹਿਬ ਕਹਿੰਦੇ ਬ੍ਰਹਮਾ ਬੇਸਨ ਮੇ ਹੇਜ ਤ੍ਰੈ ਗੁਣ ਵਿੱਚ ਹਉਮੈ ਕਾਰ ਕਮਾਈ. ਕੈਨੋਟ ਬੀ ਫਰੋਮ ਬ੍ਰਹਮਾ. ਇਹ ਤਾਂ ਬ੍ਰਹਮ ਵਾਹਿਗੁਰੂ ਦੀ ਗੱਲ ਵਾ. ਸਵਸਥ ਆਦ ਬਾਣੀ ਬ੍ਰਹਮਾਓ. ਸੋ ਬਾਣੀ ਜਿਹੜੀ ਨਾ, ਆਈ ਬਾਓ ਟੂ ਦ ਲਾਰਡ ਆਫ ਦ ਵਰਲਡ ਐਂਡ ਹਿਸ ਬਾਣੀ. ਸਵਸਥ ਆਦ, ਆਈ ਬਾਓ ਟੂ ਹਿਸ ਬਾਣੀ. ਐਂਡ ਸਤ ਸੁਹਾਨ ਸਦਾ ਮਨ ਚਾਓ. ਉਹ ਜਿਹੜਾ ਵਾਹਿਗੁਰੂ ਅਤੇ ਉਹਦੀ ਬਾਣੀ ਨਾ, ਉਹ ਸੱਤ ਵਾ. ਸੁਹਾਨ ਸੋਹਣਾ, ਉਹਦੀ ਬਾਣੀ ਵੀ ਸੋਹਣੀ ਆ.
ਸਦਾ ਮਨ ਚਾਓ, ਸਦਾ ਮਨ ਦੇ ਵਿੱਚ ਪਿਆਰ ਪੈਦਾ ਕਰਦੀ ਹੈ ਉਹਦੀ ਬਾਣੀ, ਸਦਾ ਮਨ ਚਾਓ। ਐਂਡ ਪੌੜੀ ਨੰਬਰ 26, ਅਮੋਲ ਗੁਣ ਅਮੋਲ ਵਪਾਰ। ਉਹਦੇ ਵਾਹਿਗੁਰੂ ਦੇ ਗੁਣ ਅਮੋਲ ਵਾ, ਉਹਦਾ ਵਪਾਰ ਵੀ ਅਮੋਲ ਵਾ। ਅਮੋਲ ਵਪਾਰੀ ਅਮੋਲ ਭੰਡਾਰ, ਅਮੋਲ ਆਵੇ ਅਮੋਲ ਲੈ ਜਾਏ, ਅਮੋਲ ਭਾਏ। ਉਹਦਾ ਪਿਆਰ ਨਾ ਰੱਬੀ ਪਿਆਰ ਅਮੋਲ, ਕੋਈ ਮੁੱਲ ਨਹੀਂ ਪਾ ਸਕਦਾ। ਪ੍ਰਾਈਸਲੈਸ ਇਜ਼ ਹਿਜ਼ ਲਵ, ਪ੍ਰਾਈਸਲੈਸ ਇਜ਼ ਐਬਜ਼ੌਰਪਸ਼ਨ ਟੂ ਹਿਮ। ਅਮੋਲ ਪਾਏ ਅਮੋਲਾ ਸਮਾਏ। ਐਂਡ ਪੌੜੀ ਨੰਬਰ 38, when you have ਜਤ ਪਹਾਰਾ ਧੀ ਸੁਨਿਆਰ ਐਰਨ ਮਤ ਵੇਦ ਹਥਿਆਰ ਪਾਓ ਖਲਾ ਕਹਿੰਦਾ ਬਤਾਓ। ਭਾਂਡਾ ਭਾਓ, ਇਹ ਸਰੀਰ ਰੂਪੀ ਭਾਂਡਾ, ਮਨ ਰੂਪੀ ਭਾਂਡਾ ਨਾ, ਭਾਂਡਾ ਪਾਓ ਅੰਮ੍ਰਿਤ ਤੇ ਢਾਲ। when you have love in your mind, ਅੰਮ੍ਰਿਤ ਰੂਪੀ ਢਾਲ, ਢਾਲ means it is constructed, becomes sculptured into something which is eternal, which is priceless. ਅੰਮ੍ਰਿਤ ਤੇ ਢਾਲ। ਤੇ ਕਿਵੇਂ ਇਹਨੂੰ ਢਾਲ ਨੂੰ ਕਰਨਾ? ਕੜੀਏ ਸ਼ਬਦ ਸੱਚੀ ਟਕਸਾਲ। ਇਹ ਸ਼ਬਦ ਰਾਹੀਂ ਇਹਨੂੰ ਕਰਨਾ। ਥਰੂ ਦ ਸ਼ਬਦ the mind is sculptured and it becomes ਅੰਮ੍ਰਿਤ ਰੂਪੀ, but it is ਭਾਂਡਾ ਭਾਓ। ਮਨ ਦਾ ਭਾਂਡਾ ਪਿਆਰ ਦਾ ਹੋਵੇ ਤੇ ਭਿੱਜ ਕੇ ਇਹ ਅੰਮ੍ਰਿਤ ਰੂਪੀ ਢਾਲ ਬਣ ਜਾਂਦੀ ਆ। ਹਾਂਜੀ ਸੰਗਤ ਜੀ, I have that is my sharing of shabds on Prema Bhakti। ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।